वाहिगुरु जी का खालसा, वाहिगुरु जी की फतेह। परिवनवान सतगुरु धन धन साहिब श्री गुरु ग्रंथ साहिब जिया दी पवित्र अते पावन अमृतमई गोद विच बड़े ही अदब अते सत्कार सहित संध्या के दीवाना विच आप जी जुड़ बैठे हो। बिना सतगुरां की कृपा तो गुरु की कथा को सुन का कदे भी सुभाग नहीं मिलता। लखां की गिणती दे विचों कुछ मुठ्ठी भर वो गुरसिख होते हैं। जिन्हां नूं जीवन दे विच के अवसर प्राप्त होता है गुरु की महिमा सतगुर की वडियाई गुरु के जीवन चरित्रां नूं सरवण करना ऐसे हजारां लखां दे विच आप हो गिणती दे भावे सौ हो सत्तर हो डेढ़ सौ जिन्हां नूं नेता प्रति इस भाग मिलता है चलदी कथा दे परवाह गुरु नानक साहिब जी दे जीवन विचों जिस विचों आप जी ने उदासी के दौरान यूरोप की यात्रा अजकल अफ्रीका की धरती में गुरु नानक साहिब महाराज पाक ला रहे हबश देश जिहदा नाम कदे एवेसिनिया पिया अजकल अफ्रीका का वो देश वो कंट्री जिन्हों इथोपिया कहते इतों की राजधानी जिथे गुरु नानक साहब महाराज मौजूदा समय में आए जिहदा नाम है अदीस अबाबा। सतगुरां दे आउण का विरोध भी किया गया क्योंकि इतों का राजा लाजवर्द मुसलमान है हबश कबीले नाल जिहदा संबंध है हबशी है जिस देश विच इस्लाम तो बगैर कोई होर मजहब धर्म का मनुख नहीं आ सकता गुरु नानक साहब जी उत्थे एक खिलक पाई एक पोशाक पाई जिहड़ी पोशाक उत्ते पंज तरह दियां भाषावां लिखियां जिचों अरबी फारसी गुरमुखी संस्कृत एक इस इलाके की भाषा एक तरकी मनी जाती। जो इतों के लोगों ने वेख्या भी यह कोई पीर ऐसा वली है जिन्हें ताने उत्ते धर्म का लिबास पाया पर वेखण तू हिंदू जापद पर ये चोले उत्ते की पारे इस्लाम की कुरान दे लिखे हुए बादशाह को शिकायत की गई
कुछ परदेसी दरवेश लगते ने, पता नहीं साढ़े देश में किमें प्रवेश हो, बड़ा बड़ा मजमा लग के बैठे आ शहर के विचकार, हजारा लोग उन्हां वल वेख हैरान होंदे ने, प्रभावित भी हो रहे हैं। शिकायतां बादशाह कोल आईयां, उस फकीर साधु ने जो चोला पाया होया उहदे ते इस्लाम का दरादर किया होया, अरबी भाषा राजे लाजवर्द ने हुक्म किया, उस फकीर का चोला माण तान इज्जत नाल लुहाया जाए, जे नहीं लाउंदा ते पाड़ दिओ। वजीर चल के आए फौजा के समेत चोला लाने वास्ते, सतगुरां नूं आखिया, मर्द ने इनकार किया, कहते जी लख का दिल हो गया छदे ही हो गया। सतगुरां के कहने तो बाद सैकड़े लोगों ने गुरु नानक साहब महाराज को फड़िया, चोला लाने की कोशिश करते पर लथदा नहीं, फिर वारी पाड़न की आई, वो पाड़िया पटदा भी नहीं। बड़े जतन किते, लाया जावे, पाड़िया जावे, उधेड़िया जावे, हैरान हो गए कि केड़ी ताकत दा बने। कोई कहते वली है, कोई कहते करामाती है, कोई कहते पखंडी है। इन्हां सारे प्रकरणां नूं आप जी ने विस्थार सहित सरवण किया। आओ सुरत करके चलीए दक्षणी अफरीका की धरती ते, जिथे मेरे साहिब जी आप बिखड़े पेंडिया तो गुजरते हुए परमेश्वर के नाम का छिट्टा दे रहे, सांझ पाओ प्रेम की, बख्शो आसीस, गज वज के आखो जी सतनाम श्री गुरु साहिब जी, सतनाम श्री जदों समय दे बादशाह लाजवर्द ने, जो हवाशा लोकां दा राजा है, हबश दा राजा है, गुस्से विच भड़क के बिना देखे गुरु नानक साहब जीआं नूं इह हुक्म कर दिता अपनियां फौजां दे ताईं वी जाओ फड़ के उहनूं गिरफ्तार भी करो ते चोला भी ला लो। किसे नूं कोई हक नहीं किसे दे धर्म दा निरादर करन, फिर उह पंज भाषा भी की करदे। कोई कहता काफर ने, कोई कहता हिंदू ने, क्योंकि इस देश तो आए हुए, भारत तो गए ने, सतगुरु एशिया तो गए, मूल निवासी हैं एशिया के, तीन दुनिया के बालक गुरु नानक साहब जी के कोले कहते भजे वजीर आए, चूड़ा लाने की कोशिश की गई पर लाया लभ्या ही ना, फिर पाड़न के जतन किए गए, चूड़ा उधेड़िया जाए, कहते वो खिलक वो चूड़ा, ऐसी खेड वापरी जोर ला के हट गए, हंप के पाड़िया पाटिया, कैंची ने कटिया ना, गह गंभीर सरिता दिखे, डर दियो बोलोए। वजीर चल के बादशाह को गए, कहते हजूर समझ नहीं आती फकीर को केड़ी करामात है, चोला नहीं लेता, जोर ला लिया भी सारिया ने, पाड़ के भी वेखिया पाटिया नहीं, उधेड़ के वेखिया उधड़िया नहीं, तो गुस्से चाहे राजे लाजवर्द ने हुक्म किया, कहते फकीर नू फड़ो, फड़ के दरिया सुट दिओ, आखो सतनाम, बहुत गहरी झील आदेश अबाबा की अदवी है, जिन्हों दुनिया नाइल रिवर के नाम नाल जानती है, कहते सुटो फड़ के, ये डूंगिया झीलों ने जिमें अलबर्टा की लेक युगांडा च पैंती, नाइल रिवर ये भी नेड़े पैंती है, गुरु नानक साहब जिया इस डूंगी झील में सुटिया जाए, क्योंकि उतों के लोगों में मिथ है भी जिहड़िया ये झीलों ने इन्हों का कोई थां नहीं है, पता नहीं है, इतने भी बड़ा कुछ चलता, जरूरी नहीं होंगे भी हर एक गल सच्ची हो, किन्नियां इत्थे नदियां ने अपने भारत में, किन्नियां झीलां ने
ਜਿਨ੍ਹਾਂ ਦੀ ਗੱਲ ਲੋਕ ਕੀ ਕਰਦੇ ਆ ਜੀ, ਇਹਨਾਂ ਦਾ ਥੱਲਾ ਪਤਾਲ ਹੀ ਕੋਈ ਨਹੀਂ ਜੀ, ਇੱਕ ਡੂੰਘੀਆਂ ਹੀ ਬਹੁਤ ਨੇ, ਅੱਜ ਤੱਕ ਜਿਹੜਾ ਗਿਆ ਵਾਪਸ ਨਹੀਂ ਮੁੜਿਆ। ਇਹ ਪੁਰਾਣੇ ਜ਼ਮਾਨੇ ਦੀਆਂ ਗੱਲਾਂ, ਹੁਣ ਸਾਇੰਸ ਦਾ ਯੁੱਗ ਹੈ, ਹਰ ਚੀਜ਼ ਦਾ ਪੈਰਾਮੀਟਰ ਨਾਪਿਆ ਜਾਂਦਾ ਪਲਾਂ ਦੇ ਵਿੱਚ। ਸਮੁੰਦਰਾਂ ਦੇ ਤਲਾਂ ਦੀ ਗਹਿਰਾਈ ਆ ਗਈ ਦਾਓਸ਼ੀਅਨ, ਵੱਡੇ ਵੱਡੇ ਮਹਾਸਾਗਰ ਅੱਜ ਡਿਣੇ ਜਾ ਰਹੇ ਨੇ, ਸਮੁੰਦਰਾਂ ਦੀ ਗਹਿਰਾਈ ਵੱਧ ਤੋਂ ਵੱਧ 12 ਕਿਲੋਮੀਟਰ ਥੱਲੇ ਤੱਕ ਮੀਲ ਕਰ। ਇਹ ਤੋਂ ਡੂੰਘਾ ਕੀ ਹੈ, ਕਿਹੜੀ ਝੀਲ ਹੈ ਜੋ ਇੰਨੀ ਡੂੰਘੀ ਹੈ? ਠੀਕ ਹੈ, ਲੋਕਾਂ ਦੇ ਦਿਲ ਦਿਮਾਗ ਨਾਲ ਖੇਡਿਆ ਜਾਂਦਾ, ਗੁਰੂ ਸਾਹਿਬ ਨੇ ਸਾਨੂੰ ਇਹਨਾਂ ਚੀਜ਼ਾਂ ਦੇ ਉੱਤੇ ਕੱਢਿਆ, ਡੂੰਘਾਈ ਡੂੰਘਾਈ ਹੁੰਦੀ ਹੈ, ਪਰ ਐਸਾ ਕੁਛ ਵੀ ਨਹੀਂ ਵੀ ਇਹ ਚੀਜ਼ ਦਾ ਟਪਾਲ ਹੀ ਕੋਈ ਵਿਦਾਂਤੀ ਕੋਈ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦੇ ਹੁਕਮ ਕੀਤਾ ਗਿਆ ਇਹਨਾਂ ਨੂੰ ਫੜ ਕੇ ਨਾ ਅਦੀਸ ਅਬਾਬਾ ਦੀ ਵੱਡੀ ਲੇਕ ਝੀਲ ਦੇ ਵਿੱਚ ਡੋਬ ਦਿੱਤਾ ਜਾਏ। ਅਤੇ ਵਜ਼ੀਰ ਨਾਲ ਨੇ ਡੋਬਣਾ ਕਾਹਦੇ ਲਈ ਹੈ? ਕਹਿੰਦੇ ਜਿਹੜੀ ਖਿਲਕ ਪਾਈ ਆ, ਚੋਲਾ ਪਾਇਆ, ਜਿਸ ਚੋਲੇ 'ਤੇ 5 ਭਾਸ਼ਾ ਲਿਖੀਆਂ ਨੇ, ਉਹਦੇ ਕਰਕੇ ਡੋਬਣਾ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦੇ ਫੜਿਆ, ਫੜਿਆ ਕਿਵੇਂ ਉਹਨਾਂ ਨੇ? ਸਾਡੇ 'ਤੇ ਸਤਿਕਾਰਯੋਗ ਸਤਿਗੁਰੂ ਨੇ, ਅਜੇ ਉਹ ਲੋਕ ਨਹੀਂ ਜਾਣਦੇ ਜੀ। ਕਹਿੰਦੇ ਪੈਰਾਂ ਤੋਂ ਫੜਿਆ, ਚਰਨਾਂ ਬਾਹਾਂ ਤੋਂ ਫੜਿਆ, ਚੁੱਕ ਲਿਆ। ਕਿਸੇ ਇਨਸਾਨ ਨੂੰ ਨਦੀ 'ਚ ਨਹਿਰ 'ਚ ਕਿਵੇਂ ਸੁੱਟਿਆ ਜਾਂਦਾ? ਉਸ ਤਰੀਕੇ ਦੇ ਨਾਲ ਸੁੱਟਣ ਦੇ ਲਈ ਆਏ। ਕਹਿੰਦੇ ਬਾਬਾ ਜਾ ਤੇ ਆਪਣਾ ਚੋਲਾ ਲਾਹ ਦੇ ਜਾਂ ਡੁੱਬਣ ਨੂੰ ਤਿਆਰ ਹੋ ਜਾ। ਹੱਸ ਕੇ ਗੁਰੂ ਨਾਨਕ ਸਾਹਿਬ ਉਹਨਾਂ ਦੀ ਬੋਲੀ 'ਚ ਹਵਸ਼ੀ ਜਾਗਦੇ ਆ। ਕਹਿੰਦੇ ਡੁੱਬਣਾ ਡੁੱਬ ਦਿਓ, ਪਰ ਇਹ ਨਹੀਂ ਲਾਹਾਂਗੇ ਆਖੋ ਸਤਨਾਮ, ਜੇ ਜੁਰਤ ਹੈ ਤੁਹਾਡੇ 'ਤੇ ਲਾਹ ਲਓ। ਆ ਬੜੇ ਤੁਰੇ ਫਿਰਦੇ ਇੱਥੇ, ਕਹਿੰਦੇ ਜੀ ਗੁਰੂ 'ਚ ਕਰਾਮਾਤ ਨਹੀਂ, ਗੁਰੂ ਸਾਡੇ ਵਰਗਾ ਕੌਣ ਕਹਿੰਦਾ? ਅੱਜ ਵੀ ਜਾ ਕੇ ਵੇਖੋ, ਚਲੋ ਜੇ ਤੁਹਾਨੂੰ ਭਾਰਤ ਦੇਸ਼ ਦੇ ਅਸਥਾਨਾਂ 'ਤੇ ਵਿਸ਼ਵਾਸ ਨਹੀਂ ਨਾ, ਇੱਥੇ ਜਿਹੜੇ ਗੁਰੂ ਘਰ ਬਣੇ ਆ, ਹੋ ਸਕਦਾ ਵੀ ਸਾਡੇ ਵਰਗਾ ਮੇਰੇ ਵਰਗਾ ਕਰਮੀ ਕਾਂਢੀ ਬੰਦਾ ਕੋਈ ਆਪਣਾ ਤੋਰੀ ਫੁਲਕਾ ਚਲਾਉਣ ਨੂੰ ਕਹਿ ਦੇ, ਇੱਥੇ ਮਹਾਰਾਜ ਨੇ ਘੋੜਾ ਬਣਿਆ, ਲੋਕਾਂ ਕਿਹੜਾ ਵੇਖਣਾ? ਕੰਮ ਸ਼ੁਰੂ ਹੋਇਆ। ਪਰ ਉਹ ਜਿਹੜੇ ਹਬਸ਼ ਦੇ ਲੋਕ ਨੇ, ਐਵੇਸੀਨੀਆ ਦੇ ਲੋਕ ਨੇ, ਇਥੋਪੀਆ ਦੇ ਲੋਕ ਨੇ, ਦੱਖਣੀ ਅਫਰੀਕਾ ਦੇ, ਉੱਥੇ ਵਿਸ਼ਵਾਸ ਹੀ ਨਹੀਂ ਕਿਸੇ 'ਚ ਕਰਦੇ, ਪਰ ਉਹ ਵੀ ਮੰਨਦੇ ਆ ਗੁਰੂ ਨਾਨਕ ਸਾਹਿਬ। ਸਾਨੂੰ ਕੌਣ ਆ ਕੇ ਦੱਸੇ ਵੀ ਸਾਡੇ ਸੱਚੇ ਪਾਤਸ਼ਾਹ ਕਿੱਥੇ ਕਿੱਥੇ ਗਏ, ਕੀ ਉਹਨਾਂ ਨੇ ਮਨੁੱਖਤਾ ਦੇ ਭਲੇ ਲਈ ਨਹੀਂ ਕੀਤਾ? ਇਹ ਨਹੀਂ ਅਸੀਂ ਕਹਿ ਸਕਦੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਇਕੱਲੇ ਪੰਜਾਬ ਦੇ ਗੁਰੂ ਨੇ, ਹਿੰਦੁਸਤਾਨ ਦੇ ਗੁਰੂ ਨੇ, ਆ ਵਰਲਡ ਟੂਰ ਦੇ ਆਏ ਨੇ ਸੱਚੇ ਪਾਤਸ਼ਾਹ ਕੌਣ ਗੁਰੂ ਬੋਲੇ? ਆਦੀਸ ਅਬਾਬਾ ਦੀ ਵੱਡੀ ਝੀਲ ਵਿੱਚ ਸਤਿਗੁਰਾਂ ਨੂੰ ਡੋਬਣ ਦਾ ਹੁਕਮ ਕੀਤਾ ਗਿਆ, ਕਿਉਂਕਿ ਦੱਖਣੀ ਅਫਰੀਕਾ ਦੇ ਉੱਤੇ ਰਾਜ ਸੀ ਉਸ ਵੇਲੇ ਇਸਲਾਮ ਦਾ, ਮੁਸਲਮਾਨਾਂ ਦਾ, ਇਰਾਨ ਦੇ ਬਾਦਸ਼ਾਹ ਚੜ੍ਹੇ ਹੋਏ ਇਰਾਕ ਦੇ ਜਾਂਦੇ। ਜਗਤ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਬਾਲਾ ਤੇ ਮਰਦਾਨਾ ਜੀ ਬੈਠੋ, ਤੁਸੀਂ ਨਾ ਆਇਓ ਸਾਡੇ ਵਿੱਚ। ਉਹਨਾਂ ਨੂੰ ਪ੍ਰੋਬਲਮ ਸਤਿਗੁਰਾਂ ਨਾਲ ਆ ਅਤੇ ਸਤਿਗੁਰਾਂ ਦੇ ਚੋਲੇ ਨਾਲ। ਭਾਈ ਬਾਲਾ ਮਰਦਾਨਾ ਜੀ ਬੈਠੇ ਰਹੇ, ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਚੁੱਕ ਕੇ ਲੈ ਗਏ ਜੀ ਵੱਡੀ ਲੇਕ ਦੇ ਕਿਨਾਰੇ, ਡੂੰਘੀ ਝੀਲ ਦੇ ਕਿਨਾਰੇ, ਜਿਹੜੀ ਨਾਈਲ ਲੇਕ ਆ ਨਾ, ਇਹਦੇ ਬਾਰੇ ਬਹੁਤ ਅੱਜ ਤੁਸੀਂ ਦੁਨੀਆਂ 'ਚ ਪੜ੍ਹੋਗੇ ਸੁਣੋਗੇ। ਕਹਿੰਦੇ ਦੁਨੀਆਂ ਦੀ ਸਭ ਤੋਂ ਡੂੰਘੀ ਝੀਲ ਹੈ, ਇਹਦਾ ਰੰਗ ਦਾ ਨੀਲੇ ਰੰਗ ਦਾ ਪਾਣੀ ਹੈ, ਕਿਉਂਕਿ ਗਹਿਰਾ ਹੈ, ਕਿਤੇ ਕਿਤੇ ਪਾਣੀ ਉੱਬਲਦਾ ਵੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਲੈ ਕੇ ਉੱਠੇ ਆ, ਇੱਥੇ ਖੜਾ ਕੇ ਕਿਨਾਰੇ 'ਤੇ ਪੁੱਛਦੇ ਆ, ਕਹਿੰਦੇ ਫਕੀਰ ਜੀ ਜਿੰਦ ਛੱਡੋਗੇ ਕਿ ਨਹੀਂ? ਹੱਸ ਕੇ ਗੁਰੂ ਸਾਹਿਬ ਇਹਦੀ ਇੱਕ ਵਾਰ ਕਹਿ ਦਿੱਤਾ ਚੋਲਾ ਨਹੀਂ ਲੱਗਣਾ, ਲਾ ਸਕਦੇ ਹੋ ਫਿਰ ਲਾ ਕੇ ਵੇਖ ਲਵੋ। ਇਸ ਗਰਮ ਪਾਣੀ ਦੀ ਝੀਲ ਵਿੱਚ ਸਤਿਗੁਰਾਂ ਨੂੰ ਸੁੱਟਿਆ ਗਿਆ, ਇਸ ਕਰਕੇ ਵੀ ਪਾਣੀ ਉਬਲੂਗਾ ਜਾਂ ਤੇ ਸਾਧੂ ਭੱਜ ਕੇ ਬਾਹਰ ਆਊ ਫਕੀਰ ਦਰਵੇਸ਼, ਅਤੇ ਜੇ ਨਹੀਂ ਵੀ ਆਊਗਾ ਤਾਂ ਉਬਲਦੇ ਗਰਮ ਪਾਣੀ ਦੇ ਵਿੱਚ ਇਹਨਾਂ ਦੇ ਸਰੀਰ ਉੱਤੇ ਪਾਏ ਕੱਪੜੇ ਦਾ ਰੰਗ ਫੇਡ ਹੋ ਜਾਊਗਾ। ਜਿਹੜੇ ਅੱਖਰ ਲਿਖੇ ਨਾ 30 ਪਾਰੇ ਅਰਬੀ ਦੇ, ਆਇਤਾਂ ਲਿਖੀਆਂ ਇਸਲਾਮ ਦੀਆਂ, ਬਿਸਮਿਲਾ ਲਿਖਿਆ ਹੋਇਆ, ਵੀ ਉਹ ਲੱਗ ਜਾਊਗਾ। ਜਦੋਂ ਸਤਿਗੁਰਾਂ ਨੂੰ ਕਹਿੰਦੀ ਉਸ ਝੀਲ ਵਿੱਚ ਸੁੱਟ ਦਿੱਤਾ ਗਿਆ ਆਦੀਸ ਅਬਾਬਾ ਦੀ, ਜੋ ਉੱਥੋਂ ਦੀ ਕੈਪੀਟਲ ਹੈ, ਰਾਜਧਾਨੀ ਹੈ ਹਬਸ਼ ਦੇਸ਼ ਦੀ, ਹਜ਼ਾਰਾਂ ਲੱਖਾਂ ਹਬਸ਼ੀਆਂ ਦਾ ਲੋਕਾਂ ਦਾ ਇਕੱਠ ਹੋ ਗਿਆ। ਲੋਕ ਸੇਵ ਨੇ, ਜਿਵੇਂ ਨਾਈਜੀਰੀਅਨ ਲੋਕ ਵੇਖੇ ਹੋਣੇ, ਕਾਲੇ ਕੱਦ, ਉੱਚੇ ਲੰਬੇ ਕੱਦ ਕਾਠ, ਬਸ ਇਹੋ ਜਿਹੀ ਸੀ। ਜਦੋਂ ਗੁਰੂ ਨਾਨਕ ਸਾਹਿਬ ਜੀ ਨੂੰ ਸੁੱਟ ਦਿੱਤਾ ਗਿਆ ਨਾ, ਕਹਿੰਦੇ ਸੱਚੇ ਪਾਤਸ਼ਾਹ
ਟੁੱਪਦੇ ਪਾਣੀ ਵਿੱਚ ਡੁੱਬੇ ਨਾ ਕੋ ਸਤਨਾਮ ਤੇ ਸਤਿਗੁਰਾਂ ਦੇ ਤਾਨੇ ਉੱਤੇ ਪਾਇਆ ਹੋਇਆ ਚੋਲਾ ਖਿਲਕ ਇੱਕ ਬੂੰਦ ਵੀ ਨਾ ਲੱਗੀ ਉਹਨੂੰ ਉਹ ਵੀ ਗਿੱਲੀ ਨਾ ਹੋਈ ਬਸਤਰ ਭਿੱਜੇ ਨਾ ਨਿਕਸਨ ਦੇ ਤੇ ਗੁਣੀ ਕਹੇਰ ਬੈਠੇ ਵਹਿਰ ਤਿਸੀ ਕੇ ਤੀਰਾ ਕਹਿੰਦੇ ਸਤਿਗੁਰਾਂ ਨੂੰ ਨਾ ਝੀਲ ਵਿੱਚ ਸੁੱਟ ਕੇ ਲੇਕ ਵਿੱਚ ਸੁੱਟ ਕੇ ਪੱਥਰਾਂ ਨਾਲ ਦੱਬਣ ਦੀ ਕੋਸ਼ਿਸ਼ ਕੀਤੀ ਵੀ ਬਾਹਰ ਨਾ ਆਉਣ ਇਹ ਹਿੰਦੂ ਸਨ ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਫੁੱਲ ਵਾਂਗ ਤੈਰ ਕੇ ਬਾਹਰ ਆ ਕੇ ਕਿਨਾਰੇ ਬਹਿ ਗਏ ਕੋਈ ਉਹਨਾਂ ਨੂੰ ਕੌਣ ਡੋਬ ਸਕਦਾ ਹੈ ਜਿਹੜੇ ਦੁਨੀਆਂ ਨੂੰ ਤਾਰਦੇ ਨੇ ਆਖੋ ਸਤਨਾਮ ਹੋ ਸਕਦਾ ਹੈ ਅਣਜਾਣ ਮਨੁੱਖਾਂ ਦੇ ਲਈ ਅਣਜਾਣ ਵਿਅਕਤੀਆਂ ਦੇ ਲਈ ਰੱਬ ਗੁਰੂ ਨਾਨਕ ਸਾਹਿਬ ਇੱਕ ਵਿਅਕਤੀ ਹੋਣ ਇੱਕ ਮਹਾਂਪੁਰਸ਼ ਹੋਣ ਦੁਨਿਆਵੀ ਲੋਕ ਹੋਣ ਪਰ ਨਹੀਂ ਜਦ ਸਮਝ ਆਊਗੀ ਫਿਰ ਧਾਹਾਂ ਨਿਕਲ ਜਾਣੀਆਂ ਉਹ ਇਹਦੀ ਧਰਤੀ ਨੂੰ ਬਣਾਉਣ ਵਾਲਾ ਇਹ ਸ੍ਰਿਸ਼ਟੀ ਦਾ ਕਰਤਾ ਹੈ ਪਰ ਵੇਖੋ ਉਸ ਕਰਤੇ ਦੀ ਵਡਿਆਈ ਕਦੇ ਜਾ ਕੇ ਦੱਸਿਆ ਹੀ ਕਿ ਮੈਂ ਰੱਬ ਹਾਂ ਮੈਂ ਪਰਮਾਤਮਾ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਡੋਬਣ ਦੀ ਕੋਸ਼ਿਸ਼ ਕੀਤੀ ਕਦੇ ਆ ਸੁਣਿਆ ਸੀ ਤੁਸੀਂ ਵੀ ਗੁਰੂ ਨਾਨਕ ਸਾਹਿਬ ਨੂੰ ਵੀ ਡੋਬਣਾ ਚਾਹਿਆ ਇੰਨਾ ਕਿਤੇ ਪਤਾ ਹੋਣਾ ਵੀ ਬਾਬਰ ਦੇ ਜੇਲ੍ਹ ਵਿੱਚ ਗੁਰੂ ਸਾਹਿਬ ਨੇ ਚੱਕੀ ਧਵਾ ਦੀ ਮਸਤਾਨਾ ਕਹਿ ਕੇ ਪਰਦਾ ਪਾ ਲਿਆ ਵੀ ਜੋਗੀ ਮਸਤਾਨਾ ਜੀ ਬੱਲੇ ਬੱਲੇ ਆ ਬੇਪਰਵਾਹ ਨੇ ਜੇ ਉਹ ਮਸਤਾਨੇ ਹੁੰਦੇ ਤੇ ਦੁਨੀਆਂ ਚ ਨਾ ਮਿਲਦੇ ਤੇ ਸੁਧਿਆਂ ਦੀ ਕਿਸਮਤ ਜਗਾਉਣ ਵਾਲੇ ਆ ਉਹ ਆਪ ਸ੍ਰਿਸ਼ਟੀ ਦੇ ਮਾਲਕ ਨੇ ਜਦੋਂ ਸਤਿਗੁਰੂ ਲਾ ਕੇ ਚੌਂਕੜਾ ਬਾਹਰ ਬਹਿ ਗਏ ਕਹਿੰਦੇ ਗੱਲ ਕਿਸੇ ਨੂੰ ਹਜ਼ਮ ਨਾ ਹੋਈ ਬੜਿਆਂ ਨੂੰ ਲੱਗਿਆ ਵੀ ਇਹ ਤੇ ਪੀਰ ਲੱਗਦੇ ਆ ਇਹ ਕੋਈ ਵਰੀ ਲੱਗਦੇ ਨੇ ਇਕੈ ਤਮਾਸ਼ੋ ਨਰਤਹਿ ਕਾਲਾ ਅਚਾਰਯ ਮੰਨਿਓ ਜਿਦੈ ਬਿਸਾਲਾ ਕਹਿੰਦੇ ਲੋਕਾਂ ਨੂੰ ਲੱਗਿਆ ਕੋਈ ਇਹ ਤਮਾਸ਼ਗੀਰ ਹੈ ਤਮਾਸ਼ਬੀਨ ਹੈ ਵੇਖੋ ਜੀ ਜਦੋਂ ਸਮਝਦੀ ਹੈ ਨਹੀਂ ਜੋ ਮਰਦੀ ਸੋਚੀ ਹੈ ਇੱਕ ਅਣਜਾਣ ਬੰਦਾ ਕਿਸੇ ਧਾਰਮਿਕ ਹਸਤੀ ਨੂੰ ਉਹ ਕਹਿ ਕੇ ਬੁਲਾਵੇ ਉਮਰ ਛੋਟੀ ਵੇਖ ਕੇ ਉਮਰ ਵੱਡੀ ਵੇਖ ਕੇ ਉਹ ਤਾਂ ਕੀ ਕਸੂਰ ਹੈ ਜਾਣਦਾ ਹੀ ਕੋਈ ਗੁਰਮਤ ਹੈ ਕੋਈ ਬੰਦਗੀ ਵਾਲੀ ਰੂਹ ਹੈ ਤੁਸੀਂ ਉਹ ਕਹਿ ਕੇ ਬੁਲਾ ਲਓ ਉਹਨੇ ਗੁੱਸਾ ਹੀ ਨਹੀਂ ਕਰਨਾ ਉਹਨੂੰ ਪਤਾ ਹੈ ਇਹਦੀ ਕਿਹੜਾ ਅਵਸਥਾ ਜਿਹੜਾ ਮੈਨੂੰ ਪਛਾਣ ਇਹ ਕੀ ਜਾਣ ਇੱਥੇ ਵਿਚਾਰਾ ਲੋਕਾਂ ਚਾਰੂ ਬੁਲਾਉਂਦਾ ਨਾਮ ਲੈ ਕੇ ਆਵਾਜ਼ ਮਾਰ ਕੇ ਕੀ ਪਤਾ ਪਰ ਗੁਰੂ ਨਾਨਕ ਸਾਹਿਬ ਜੀ ਨਾਲ ਜੋ ਇਹ ਵਿਵਹਾਰ ਕਰਦੇ ਆ ਸਤਿਗੁਰ ਕਿਉਂ ਸ਼ਰਾਬ ਨਹੀਂ ਦਿੰਦੇ ਕਿਉਂ ਗੁਰ ਨਹੀਂ ਕਹਿੰਦੇ ਇਹਨਾਂ ਵਿਚਾਰਿਆਂ ਨੂੰ ਪਤਾ ਹੀ ਕੁਛ ਨਹੀਂ ਇਹ ਕਿਹੜਾ ਸਤਿਗੁਰਾਂ ਨੂੰ ਜਾਣਦੇ ਹਨ ਜਦੋਂ ਸਤਿਗੁਰੂ ਬਾਹਰ ਆ ਕੇ ਬੈਠ ਗਏ ਭਾਈ ਬਾਲਾ ਮਰਦਾਨਾ ਮਰਦ ਦੇ ਕੋਲ ਚਲੇ ਗਏ ਵਜ਼ੀਰਾਂ ਨੇ ਉਸੇ ਵੇਲੇ ਜਾ ਕੇ ਬਾਦਸ਼ਾਹ ਨੂੰ ਰਿਪੋਰਟ ਦਿੱਤੀ ਕਹਿੰਦੇ ਡੋਬਣਾ ਚਾਹੁੰਦੇ ਆ ਫਕੀਰ ਡੁੱਬਦਾ ਨਹੀਂ ਆਖੋ ਸਤਨਾਮ ਤੇ ਜਦੋਂ ਬਾਦਸ਼ਾਹ ਨੇ ਸੁਣਿਆ ਹੰਕਾਰੀ ਬੰਦਾ ਥੋੜ੍ਹਾ ਪਸੰਦ ਕਰਦਾ ਕੋਈ ਮੇਰੇ ਵਿਰੁੱਧ ਬੋਲੇ ਕੋਈ ਸੱਚੀ ਗੱਲ ਵੀ ਮੇਰੇ ਵਿਰੁੱਧ ਆਖੇ ਜੋ ਮੈਂ ਕਰਾਂ ਉਹਦੇ ਵਿੱਚ ਕੋਈ ਭੰਗ ਪਾਵੇ ਜਦੋਂ ਲਾਜਵਰਧ ਨੇ ਸੁਣਿਆ ਕ੍ਰੋਧ ਚ ਆ ਗਿਆ ਕਹਿੰਦਾ ਐਸਾ ਕਿਹੜਾ ਫਕੀਰ ਆ ਮੇਰੇ ਦੇਸ਼ ਵਿੱਚ ਆਇਆ ਜਿਹਨੂੰ ਪਾਣੀ ਵੀ ਡੋਬਦਾ ਨਹੀਂ ਸਾਹੀ ਕਹੇ ਭਾਵ ਕਮੇ ਜਾਰੋ ਲੀ ਕਾਸ਼ਟ ਬੋ ਉਪਰ ਡਾਰੋ ਫਿਰ ਉੱਥੋਂ ਦੇ ਬਾਦਸ਼ਾਹ ਨੇ ਹਵਸ਼ ਦੇਸ਼ ਦੇ ਹੁਕਮ ਕੀਤਾ ਇਸ ਫਕੀਰ ਨੂੰ ਫੜ ਕੇ ਜੰਗਲ ਦੀਆਂ ਲੱਕੜਾਂ ਦਾ ਢੇਰ ਲਾ ਕੇ ਵਿੱਚ ਚਿਣ ਕੇ ਜਿਉਂਦੇ ਨੂੰ ਅੱਗ ਲਾ ਕੇ ਕੰਮ ਨੂੰ ਮਿਲ ਰਹੇ ਹੋ ਸਤਨਾਮ ਸਾਰੋ ਬਾਣੀ ਪੜ੍ਹਦੇ ਹੋ ਨਾ ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਭਾਹੇ ਨਾ ਸਾਕੈ ਜਾਲੇ ਭਾਹੇ ਕਹਿੰਦੇ ਅੱਗ ਨੂੰ ਪਰਮੇਸ਼ਰ ਦੇ ਨਾਮ ਨੂੰ ਅੱਗ ਸਾੜ ਨਹੀਂ ਸਕਦੀ ਪਾਣੀ ਡੋਬ ਨਹੀਂ ਸਕਦਾ ਕੋਈ ਕੈਂਚੀ ਕੱਟ ਨਹੀਂ ਸਕਦੀ ਰੱਬ ਤੇ ਰੱਬ ਦੇ ਨਾਮ ਗੁਰੂ ਸਾਹਿਬ ਉਸੇ ਲੇਕ ਦੇ ਕਿਨਾਰੇ ਬੈਠੇ ਝੀਲ ਦੇ ਕਿਨਾਰੇ ਬੈਠੇ ਇਹਨੇ ਨੂੰ ਸ਼ਾਹੀ ਫਰਮਾਨ ਆ ਗਏ ਵੀ ਜੰਗਲ ਵਿੱਚ ਬਾਲਣ ਇਕੱਠਾ ਕੀਤਾ ਜਾਏ ਵੱਡਾ ਢੇਰ ਲਾਇਆ ਜਾਵੇ ਤਾਂ ਜੋ ਇਸ ਫਕੀਰ ਦੀ ਰਾਤ ਵੀ ਨਾ ਬਚੇ ਜੋ ਕੀ ਸਾਊਗੀ ਆ ਕੇ ਮਰਦ ਨੂੰ ਫਰਮਾਨ ਸੁਣਾ ਤਾ ਕਿਤੇ ਜਾ ਕੇ ਚੋੜਾ ਲਾ ਦਿਓ ਜਾਂ ਫਿਰ ਜਿਉਂਦੇ ਸੁਣਾ ਲੈ ਲਓ ਮਿਲ ਗਈ ਹੈ ਮਰਜ਼ੀ ਹੈ ਤੁਹਾਡੀ
ਤੁਸੀਂ ਰਾਜੇ ਹੋ, ਤੁਸੀਂ ਬਾਦਸ਼ਾਹ ਹੋ, ਹੁਕਮ ਤੁਹਾਡਾ ਚੱਲਣਾ। ਅਸੀਂ ਫਕੀਰ ਹਾਂ, ਅਸੀਂ ਪਰਦੇਸੀ ਹਾਂ, ਸਾਡਾ ਕੀ ਲੋੜ ਹੈ? ਹੁਣ ਵਜ਼ੀਰ ਤਬ ਕੋਲ ਸਧਾਰ, ਕਾਸ਼ਟ ਕੋ ਬਦਲ ਲਾਏ ਅੰਬਰ। ਦੱਖਣੀ ਅਫਰੀਕਾ ਦੇ ਜੰਗਲ ਪੂਰੀ ਦੁਨੀਆ ਵਿੱਚ ਮਸ਼ਹੂਰ ਹੋਏ, ਪੂਰੇ ਵਰਲਡ ਵਿੱਚ। ਅਫਰੀਕਾ ਉੱਤਰੀ ਵੀ ਹੈ, ਦੱਖਣੀ ਵੀ ਹੈ। ਇਹਦੇ ਜੰਗਲਾਂ ਦੀ ਜਿਹੜੀ ਲੱਕੜ ਆ ਨਾ, ਬਾਲਣ ਦੇ ਬਹੁਤ ਤੰਗ, ਗਿੰਨੀ ਲੱਕੜ ਵੀ ਸੁਲਗਦੀ ਹੈ। ਅਤੇ ਕਹਿੰਦੇ ਜੀ ਜੰਗਲ ਵਿੱਚ ਲਿਆਏ ਗੁਰੂ ਨਾਨਕ ਸਾਹਿਬ ਜੀ ਨੂੰ ਫੜ ਕੇ ਭਾਈ ਬਾਲਾ ਮਰਦਾਨਾ ਨਾਲ, ਉਹਦੇ ਦਾਨ ਦੇ ਵਿੱਚ ਰੋਜ਼ ਆ ਮਰਦਾ, ਇਹਨਾਂ ਦਾ ਕੋਈ ਕੀ ਕਰੂਗਾ। ਲਿਆ ਕੇ ਉਹਨਾਂ ਨੇ ਕਹਿੰਦੇ ਜੀ ਬਹੁਤ ਵੱਡਾ ਲੱਕੜਾਂ ਦਾ ਢੇਰ ਲਾਤਾ ਜੀ, ਬਹੁਤ ਵੱਡਾ ਢੇਰ। ਸਤਿਗੁਰਾਂ ਨੂੰ ਕਹਿੰਦੇ ਜਾ ਬੈਠ ਜਾਓ, ਜਾ ਬਿਠਾਵਾਂਗੇ। ਗੁਰੂ ਪਾਤਸ਼ਾਹ ਬੈਠ ਗਏ, ਸਤਿਗੁਰਾਂ ਦੇ ਆਲੇ ਦੁਆਲੇ ਲੱਕੜਾਂ ਚਿੜ ਦਿੱਤੀਆਂ ਗਈਆਂ। ਰਾਜੇ ਲਾਜਵਰਤ ਦੇ ਹੁਕਮ ਦੁਆਰਾ ਆਪਾਂ ਭਗਤ ਕਬੀਰ ਜੀ ਦਾ ਜੀਵਨ ਪੜ੍ਹਦੇ ਹਾਂ ਨਾ, ਗੰਗਾ ਕੀ ਲਹਿਰ ਮੇਰੀ ਟੂਟੀ ਜੰਜੀਰ, ਹਰੇਕ ਛਾਲਾਂ ਪਰ ਬੈਠੇ ਕਬੀਰ, ਕਿੰਨੀ ਵਾਰ ਹਾਥੀ ਦੇ ਪੈਰਾਂ ਥੱਲੇ ਦਰੜਨ ਦੀ ਕੋਸ਼ਿਸ਼ ਕੀਤੀ, ਪਾਣੀ ਵਿੱਚ ਡੋਬਣਾ ਚਾਹਿਆ, ਅੱਗ ਵਿੱਚ ਸਾੜਨਾ ਚਾਹਿਆ, ਉਹ ਸਭ ਕੁਝ ਗੁਰੂ ਨਾਨਕ ਸਾਹਿਬ ਜੀ ਨਾਲ ਦੱਖਣੀ ਅਫਰੀਕਾ 'ਚ ਹੋਇਆ। ਜਦੋਂ ਗੁਰੂ ਪਾਤਸ਼ਾਹ ਬੈਠੇ, ਕਹਿੰਦੇ ਲੱਕੜਾਂ ਨੂੰ ਅੱਗ ਲਾ ਦਿੱਤੀ ਗਈ, ਭਾਂਬੜ ਬੱਚੇ, ਇੰਨਾ ਸੇਕ ਪੈਂਦਾ ਸੀ ਉਸ ਭਾਂਬੜ ਦੇ ਨੇੜੇ ਵੀ 20-30 ਫੁੱਟ ਤੱਕ ਕੋਈ ਖੜ੍ਹ ਨਹੀਂ ਸੀ ਸਕਦਾ। ਪਰ ਮੇਰੇ ਪਾਤਸ਼ਾਹ ਲੱਕੜਾਂ ਵਿੱਚ ਜਗੜੇ ਹੋਏ ਨੇ ਜਿਉਂਦੇ ਜੀ, ਚੌਪੜਾ ਲੱਗਿਆ। ਮੁਰਦਿਆਂ ਦਾ ਸੰਸਕਾਰ ਤੇ ਦੁਨੀਆਂ ਵੇਖਦੀ, ਇੱਥੇ ਤੇ ਜਿਉਂਦੇ ਜਿਉਂ ਹੀ ਰੱਬ ਬੈਠੇ ਨੇ, ਪਰਮਾਤਮਾ ਬੈਠੇ ਆ। ਕਿੰਨੀਆਂ ਮੁਸ਼ਕਤਾਂ ਮੁਸੀਬਤਾਂ ਉਹਨਾਂ ਨੇ ਝੱਲੀਆਂ, ਕਾਹਦੇ ਲਈ? ਦੁਨੀਆਂ ਦਾ ਭਲਾ ਕਰਨ ਵਾਸਤੇ। ਅੱਗ ਲਾ ਦਿੱਤੀ ਗਈ ਜੰਗਲ ਦੀ ਲੱਕੜ, ਭਾਂਬੜ ਬਾਲ ਬਾਲ ਕੇ ਵੱਜ ਗਈ। ਕਈ ਘੰਟਿਆਂ ਤੱਕ ਚਿਖਾ ਜਲਦੀ ਰਹੀ, ਵਿੱਚ ਬਸਾਏ ਸਤਿਗੁਰੂ ਕੌਣ ਸਦੀਨ ਲਗਾਏ, ਆਂਚ ਰੋਮ ਕੋ ਨਹਿਣ ਲੱਗੇ, ਅਗਨ ਗਏ ਸਿੱਤ ਲਾਏ। ਜਿਸ ਵੇਲੇ ਸਤਿਗੁਰੂ ਵਿੱਚ ਬੈਠੇ, ਆਸੇ ਪਾਸੇ ਭਾਂਬੜ ਵਾਲਿਆ ਗਿਆ ਅੱਗ ਦਾ ਜੀ, ਇੱਥੋਂ ਤੱਕ ਖਤਰਾ ਸੀ ਉਹਨਾਂ ਨੂੰ। ਕਹਿੰਦੇ ਚੰਨ ਦੀ ਚਿਤਾ 'ਚ ਲੱਕੜਾਂ ਚੜੀ, ਚੱਲੋ ਆਸੇ ਪਾਸੇ, ਬਚੇ ਨਾ ਕੱਖ, ਚੂੜਾ ਫੂਕਣਾ ਇਹਨਾਂ ਦਾ, ਸਾਧੂ ਮਾਰਨਾ। ਜਿਵੇਂ ਅਰਬੀ ਦੇ ਅੱਖਰ ਇੱਕ ਖਿਲਕ ਦੇ ਉੱਤੇ ਲਿਖੇ ਹੋਏ ਆ, ਕਹਿੰਦੇ 4-5-6 ਘੰਟੇ ਤੱਕ ਜਦ ਤੱਕ ਬਾਲਣ ਸੜਿਆ ਸੜਦਾ ਰਿਹਾ, ਬਾਲਣ ਲਾ ਦਿਆ ਕਰਨ, ਸੜ ਕੇ ਢੇਰ ਹੋ ਜਾਇਆ ਕਰੇ, ਕੋਲੇ ਵਗਦੇ ਰਹਿੰਦੇ ਆ, ਪਰ ਗੁਰੂ ਨਾਨਕ ਸਾਹਿਬ ਬਲਦੀ ਅੱਗ 'ਚ ਦਿਸਦੇ ਰਹਿੰਦੇ ਆ। ਆਖੋ ਸਤਨਾਮ ਦਿਸ ਰਹੇ ਆ। ਜਦੋਂ ਕਹਿੰਦੇ ਸਾਰੀ ਅੱਗ ਸੜ ਕੇ ਬਲ ਕੇ ਕੋਲੇ ਹੋ ਗਈ, ਰਾਤ ਬਣ ਗਈ, ਗੁਰੂ ਸਾਹਿਬ ਉਸੇ ਤਰ੍ਹਾਂ ਬੈਠੇ ਆ, ਉਦਾਂ ਹੀ ਦਸਤਾਰ ਬੰਨੀ ਹੈ, ਚੋੜਾ ਪਾਇਆ। ਕਹਿੰਦੇ ਰੋਮ ਵੀ ਵੀਂਗਾ ਨਾ ਹੋਇਆ, ਸੜਨ ਦੀ ਗੱਲ ਦੂਰ ਹੈ। ਸੋ ਭਏ ਕਾਸ਼ਟ ਭਸਮ ਭਏ ਜਿਸ ਥਾਈ, ਸਤਿਗੁਰ ਬੈਠੇ ਪੀਚ ਸੁਹਾਈ। ਲੱਕੜਾਂ ਸੜ ਸੜ ਕੇ ਸਵਾਹ ਦਾ ਢੇਰ ਬਣ ਗਈਆਂ, ਉਸ ਢੇਰ ਤੇ ਆਪ ਰੱਬੀ ਨੂਰ ਗੁਰੂ ਨਾਨਕ ਸਾਹਿਬ ਬੈਠੇ ਆ। ਤੇ ਅੱਜ ਕੱਲ੍ਹ ਜਿਹੜੇ ਮਸੰਦ ਨੇ ਇਹਨਾਂ ਦੀ, ਮਾਫ਼ ਕਰਿਓ ਕਹਿਣਾ ਪੈਂਦਾ, ਉਹਨਾਂ ਨੇ ਤੇ ਗੁਰੂ ਸਾਹਿਬ ਦਾ ਜੀਵਨ ਇੱਥੋਂ ਤੱਕ ਲਿਆ ਕੇ ਰੱਖਤਾ। ਕਹਿੰਦੇ ਜੀ ਗੁਰੂ ਆਹ ਨਹੀਂ ਕਰ ਸਕਦੇ, ਬਾਬਾ ਦੀਪ ਸਿੰਘ ਸਿਰ ਤੋਂ ਬਿਨਾਂ ਨਹੀਂ ਲੜ ਸਕਦੇ, ਮਰਦ ਨੇ ਅੰਬਰ ਛਕਾਉਣ ਵੇਲੇ 5 ਸਿਰ ਨਹੀਂ ਕੱਟੇ, ਇਹ ਪਸੰਦਾਂ ਦੀ ਹਾਲਤ ਹੈ। ਗੁਰੂ ਸਾਹਿਬ ਨੇ ਕਿਤੇ ਕਰਾਮਾਤ ਨਹੀਂ ਵਿਖਾਈ, ਕਿਉਂਕਿ ਉਹ ਸਾਡੇ ਵਰਗੇ ਸੀ। ਲੈ ਦੱਸ, ਕਰਾਮਾਤ ਉਹਨੂੰ ਕਹਿੰਦੇ ਆ ਜੀ, ਜਿੱਥੇ ਆਪਣੀ ਪ੍ਰਸ਼ੰਸਾ ਲਈ ਵਿਖਾਉਣੀ ਹੋਵੇ, ਜਿਵੇਂ ਰਾਮ ਰਾਏ ਨੇ ਵੀ ਮੈਂ ਬਹੁਤ ਵੱਡਾ, ਮੈਂ ਬੜਾ ਮਹਾਨ ਹਾਂ, ਜਿੱਥੇ ਦੁਨੀਆਂ ਦਾ ਭਲਾ ਕੀਤਾ ਨਾ, ਉਹਨੂੰ ਕਰਾਮਾਤ ਨਹੀਂ ਕਹਿੰਦੇ, ਉਹ ਤੇ ਰੱਬ ਦੀ ਬਖਸ਼ਿਸ਼ ਹੈ। ਕਰਾਮਾਤ ਸਾਹਿਬ ਕਾਇਮ ਕਰੀਮ, ਉਹਦੇ ਮਾਲਕ ਦੀ ਦਾਤ ਹੈ। ਰੱਬੀ ਨੂਰ ਸਨ ਗੁਰੂ ਨਾਨਕ ਸਾਹਿਬ ਮਹਾਰਾਜ। ਸਤਿਗੁਰ ਜਦੋਂ ਬੈਠੇ ਚਿਖਾ ਤੇ ਦੇਖੇ, ਕਹਿੰਦੇ ਵਜ਼ੀਰ ਹੈਰਾਨ ਹੋ ਗਏ ਵੀ ਇਸ ਫਕੀਰ ਨੂੰ ਡੋਬਣਾ ਚਾਹਿਆ, ਡੁੱਬਿਆ ਨਹੀਂ, ਅੱਗ ਵੀ ਸਾਡੀ ਠੰਡੀ ਠਾਰ ਹੋ ਗਏ। ਸੁਣੀ ਖਬਰ ਕੋਪਾ ਪਾਤਸ਼ਾਹੋ, ਇਹੋ ਫਕੀਰ ਕੇ ਟਕੀ ਆਹੋ। ਬਾਦਸ਼ਾਹ ਦੇ ਕੋਲ ਜਾ ਕੇ ਸਲਾਹ ਦਿੱਤੀ ਗਈ, ਰਿਪੋਰਟ ਦਿੱਤੀ ਗਈ। ਕਹਿੰਦੇ ਬਾਦਸ਼ਾਹ ਫਕੀਰ ਨਹੀਂ ਮਰਦਾ, ਹੁਣ ਗੱਲ ਚੋਲਾ ਲਾਉਣ ਦੀ ਨਹੀਂ, ਮੁੜ ਕੇ ਫਕੀਰ ਨੂੰ ਮਾਰਨ ਦੀ। ਬਾਦਸ਼ਾਹ ਗੁੱਸੇ 'ਚ ਆਇਆ, ਕਹਿੰਦਾ ਹੱਦ ਹੋ ਗਈ, ਇੰਨਾ ਬਾਲਣ ਟੋਕਿਆ, ਪਾਣੀ ਡੋਬਦੇ ਰਹੇ, ਇੰਨੇ ਸਿਪਾਹੀ ਲੱਗੇ ਨੇ, ਨਾ ਡੁੱਬਿਆ ਨਾ ਸੜਿਆ, ਗੁੱਸਾ ਕਰ ਗਿਆ। ਕਹਿੰਦਾ ਜਾ ਮੈਂ ਨਹੀਂ
अगला हुक्म जारी किया किसे ना किसे तरीके द्वारा इस संत नूं खत्म कर दिओ। जे खत्म ना होया तो इस्लाम के लोग कहणगे कि हिंदू संत हिंदुस्तान तो आया जाणगे मुसलमान लोगों को अपने पिछे ला रहा हिंदू हिंदू वर के कहते हैं सिखों को जाता से बाद गुरु साहब तो बाद जो सतगुरां ने उपदेश बख्शना फिर पता लगना भी कोई धर्म है ये भी कोई नवा राह है रब न मिलने का जो सच्चा सुचा तो असली है वो तो पहले तो ही कहते हैं भी भारत तो आया भारतीय है हिंदुस्तान तो आया हिंदू अगे बन गए पर सिख कौम बखरी हो गुरु नानक साहब जी ने प्रथा एक कहते बोलिया बुलाया ने बादशाह के दिल दिमाग इन्ना जहर भरता। वेखो बड़ी बार साढ़े नाल भी होंगे कई लोग ना सू बेवजह बुरे लगते उन्होंने बेचारे ने साडा ना कहीं राह भी नहीं रोकया होना गाला की गल छो कहते साढ़े बारे गल भी नहीं की होती क्यों बुरे क्यों लगते आ कुछ लोग योजे होंगे आ जिन्हों का धंधा चल रही जुगनी दी होंगे उन्होंने आगे को बैठ जाए यहोजियां गलत तो दिमाग पाया ने भी तुम परेशान हो तो कोई चंगा पिंड पिछु गए ना मैनू आके पड़काता मैं उन्होंने गाला कड़ती हूँ मैं चार हो जाके गए की हो रहा पर असल में जिदन वाह पा पता लगता है कि यार ये बंदा तो मेरे भले की अरदास करता से मैं गाली लगी इन्हें तो कदम मैंने माड़ा किया ही नहीं हूँ गुरु नानक साहब जी ने किसी का बुरा नहीं किया उन्होंने मगर पै गए सारे क्यों होए क्योंकि राजा कन्ना का कच्चा सी ਜਿਵੇਂ ਆਪ ਨੂੰ ਭੜਕਾ ਦਿੰਦੇ ਹੁਕਮ ਕਰ ਦਿੰਦਾ ਕਹਿੰਦਾ ਬਰਾਂ ਕਰ ਦੋ ਹੁਣ ਵੇਖੋ ਲਾਜਵਰਦ ਹਬਸ਼ ਦਾ ਬਾਦਸ਼ਾਹ ਕੀ ਗੁਰੂ ਨਾਨਕ ਸਾਹਿਬ ਨੂੰ ਵੇਖਣ ਆਇਆ ਉਹ ਕੀ ਕਿਹੋ ਜਿਹਾ ਵਿਸ਼ਵਾਸ ਕੀਤਾ ਲੋਕਾਂ ਦੀਆਂ ਗੱਲਾਂ ਸਦਾ ਹੀ ਝੂਠ ਹੁੰਦੀਆਂ ਇੱਥੇ ਤੇ ਅੱਖੀ ਵੇਖ ਵੀ ਕਈ ਵਾਰ ਸੱਚ ਨਹੀਂ ਹੁੰਦਾ ਇਹੀ ਤੇ ਬਾਣੀ ਸੁਣਦਾ ਕਹਿੰਦੇ ਰਾਜੇ ਨੇ ਮੂਰਖ ਤੱਕ ਅਗਲਾ ਹੁਕਮ ਕੀਤਾ ਇਹਨਾਂ ਨੂੰ ਫਾਹੇ ਲਾਇਓ ਬਾਹਰ ਲਾਉਣ ਵਾਸਤੇ ਕਹਿੰਦੇ ਲੈ ਕੇ ਸੂਲੀ ਚਾੜਨ ਵਾਸਤੇ ਸੂਲੀ ਚਾੜਿਆ ਉੱਥੇ ਗੋਸ਼ਟ ਖੋਲਿਆ ਉਤਰ ਕੇ ਮਰਜ ਬੈਠ ਗਏ ਰਾਜਾ ਸੋਚਦਾ ਵੀ ਇਹੋ ਜਿਹਾ ਕੀ ਕੰਮ ਕਰਾਂ ਜਿਸ ਤਰੀਕੇ ਨਾਲ ਇਸ ਦਰਵੇਸ਼ ਚੇਟਕੀ ਫਕੀਰ ਦਾ ਨਾਮੋ ਨਿਸ਼ਾਨ ਮਿਟ ਜੇ ਮਮ ਹਤੂਰ ਕਰਮਾਰੋ ਆਪਹੀ ਅਸ ਕੇ ਚੱਲਿਆ ਆਖਰਕਾਰ ਬਾਦਸ਼ਾਹ ਦੇ ਦਿਮਾਗ 'ਚ ਆਇਆ ਵੀ ਜਿਹਨੂੰ ਮੈਂ ਤਿੰਨ ਵਾਰ ਮਾਰਨ ਦੀ ਕੋਸ਼ਿਸ਼ ਕੀਤੀ ਉਹ ਸਾਧੂ ਮਰਦਾ ਨਹੀਂ ਮੈਂ ਵੇਖਾਂ ਤੇ ਸਹੀ ਕਿਹੋ ਜਿਹਾ ਆਪਣੀ ਅੱਖੀ ਵੇਖਾਂ ਮਰਦਾ ਵੀ ਨਹੀਂ ਆ ਗਿਆ ਚੱਲ ਗਿਆ ਜਦ ਗੁਰੂ ਨਾਨਕ ਸਾਹਿਬ ਜੀ ਨੂੰ ਵੇਖਿਆ ਤਾਂ ਉਹਦੇ 'ਤੇ ਕੋਈ ਪ੍ਰਭਾਵ ਨਹੀਂ ਪਿਆ ਨਾਲੇ ਕਹਿੰਦੇ ਕਿ ਗੁਰੂ ਦਾ ਦਰਸ਼ਨ ਭਾਗਾਂ ਵਾਲਿਆਂ ਨੂੰ ਹੁੰਦਾ ਗੁਰੂ ਦੇ ਦੀਦਾਰ ਕਰਕੇ ਮਨ ਬਦਲ ਜਾਂਦਾ ਹੈ ਇਹਦਾ ਕਿਉਂ ਨਹੀਂ ਬਦਲਿਆ ਸਵਾਲ ਹੈ ਦੂਜਾ ਸਵਾਲ जे गुरु नूं वेख के मन पिघल जांदा है गुरु नूं वेख के कोई शंका नहीं है समझण वाला पॉइंट है जे गुरु साहब नूं वेख के रब नूं वेख के दिल दरिया हो जाता है कृपा हो जाती है पापी चंदू ने गुरु अर्जन के पातशाह नूं नेड़े तों वेखिया उहदे ते क्यों नहीं होई क्यों नहीं होई धीर मार ने गुरु तेग बहादुर साहब जी ते गोली चलाई रिश्ते तों लगता है सामने बैठा रोज वेखदा उहदे कृपा क्यों नहीं होई गल छोटी नहीं है मेरे वर्गा रोज धार्मिक थावां ते मत्थे टेकदा फिरदा जिहो जिहा 15 साल पहला सी उहो जिहा अज है क्यों नहीं कृपा हुई किते ना किते उहो नजरिया ही नहीं जिस नजर नाल गुरु नूं तकना सी आखो सतनाम जे ते फकीर दी नजर नाल वेखदा फिर ते चरण फड़ देंदा प्रभाव भी करदा जिहड़ी नजर नाल उहने वेख्या उह नहीं लगदा ਤੁਸੀਂ ਕਿਸੇ ਬਾਰੇ ਬੁਰਾ ਸੋਚਣ ਲੱਗ ਜਾਓ ਤੁਸੀਂ ਉਹਦੇ ਬਾਰੇ ਹਜ਼ਾਰ ਇੱਕ ਗੱਲ ਕਿਸੇ ਨੇ ਬੁਰੀ ਦੱਸੀ ਹਜ਼ਾਰ ਗੱਲਾਂ ਬੁਰੀ ਬਣਾ ਲੈਣੀ ਸੋਚ ਰਹੀ ਆ ਵੀ ਆਹ ਵੀ ਕਰਦਾ ਵੀ ਆਹ ਵੀ ਕਰਦਾ ਅਤੇ ਕੋਈ ਸਾਨੂੰ ਲੱਗਣ ਲੱਗ ਜੇ ਚੰਗਾ ਸੱਚੀ ਉਹ ਗੁਨਾਹ ਵੀ ਕਰੀ ਜਾਏ ਉਹ ਚੰਗਾ ਹੀ ਲੱਗੀ ਜਾਂਦਾ ਵਧੀਆ ਹੀ ਲੱਗੀ ਜਾਂਦਾ ਸ਼ੱਕ ਹੀ ਨਹੀਂ ਹੁੰਦਾ ਕੋਈ ਸ਼ੰਕਾ ਹੀ ਨਹੀਂ ਕਿਉਂਕਿ ਸਾਡਾ ਸੁਭਾਅ ਕਿਹੜਾ ਹੈ ਸਾਨੂੰ ਇਹ ਲੱਗਦਾ ਵੀ ਕਿਹੜਾ ਬੰਦਾ ਸਾਡੀ ਚਮਚਾਗਿਰੀ ਕਰਦਾ ਹੈ ਉਹ ਬਹੁਤ ਚੰਗਾ ਹੈ ਅਤੇ ਰਾਜੇ ਨੂੰ ਲੱਗਿਆ ਵੀ ਕਾਜੀ ਮੁੱਲਾ ਸੱਚ ਬੋਲਦੇ ਆ ਫਿਰ ਉਹਦੇ ਦਿਲ ਦਿਮਾਗ ਵਿੱਚ ਆਇਆ ਵੀ ਨਹੀਂ ਇੱਕ ਵਾਰ ਵੇਖਣਾ ਤਾਂ ਚਾਹੀਦਾ ਫਕੀਰ ਜਾ ਕੇ ਵੀ ਮੈਂ ਆਪਣੀ ਅੱਖਾਂ ਸਾਹਮਣੇ ਤੜਫਾ ਕੇ ਮਾਰੂ ਮੈਨੂੰ ਤਸੱਲੀ ਤੇ ਹੋ ਜੂ ਨਾ ਵੀ ਜਿਹਨੂੰ ਮੈਂ ਮਾਰਿਆ ਸੱਚ ਮੁੱਚ ਗੁਨਾਹਗਾਰ ਸੀ ਉਹ
उपायन के तरे दवायो और सहस मन ऊपर पायो। राजा आया ओदे दे अंदर कोई शरदा ना ही सब गुणा नु वेख के सुधु गुस्सा कर गया लवास वे क्योंकि गलती है जी इथे गलती। जदों पुत ब्याया जांदा है नूं ते ओही हुंदी सस नु बहुत चंगी लगदी पानी वार वार पीती क्योंकि उदों ओदे बारे कुछ भी नहीं पता बड़ी पॉजिटिव साल छे महीने बाद जो नेड़े रह के वेखती है कुछ गल्लां पुत चुगलियां करता है वेख मां तेरी नूं इदां करदी है इहने आह कीता आह कीता हुण जे ओह बेचारी सुभावक भी ना किते अपने भरा नूं फोन करे तां भी सस नूं शक हो जांदा लै घरे बोलदी मां नाल लगी हुंदी आई बलाई उहने करा फिर उहदा गुनाह हो गया ना मन सुभावक अपनी धी हजार बार आके अपने सहुरियां की बुराई करे मां नूं चंगी लगती है पर अपनी नूं किते गल कर दे ना उहनूं बर्दाश्त नहीं हुंदा वी क्यों मां नाल गल करदी हर गल फिर अपना कौन है। हुण गुरु नानक साहब सच्चे पातशाह उहनां नूं वेखो सड़िया पे सड़ गया क्योंकि उहने उहनां बारे बुरा सुणिया है ते बुरा सोचिया है। साडी सोच ऐसी है बंदियां दी असीं जिहदे बारे बुरा सोच लिया उह लख चंगा होवे उहदी चंगियाई साडे किसे दा होवे किसे काम की ते जे कोई बंदा चंगा काम करके साडा दिल जित गया भग ठप होवे चोर होवे असीं उहदी भी साइड लैंदे फिरदे ना ना इहो जिहा नहीं हो सकदा क्योंकि मेरना ते ठीका। उन्होंने गुरु नानक साहब वाले नूं वेख के तरस नहीं किया दया नहीं की थी। भी दरवेश फकीर एड्डी दूरों आए आ मैं कोई सेवा कर ला दुध पानी छका दा इन्हां नूं आराम करावा गलती का फर्क पै गया राक्षस गलती है ना फिर क्योंकि संघ उन्हां दा करदा सी। आगे पता की हुक्म कीता कहिंदा इस फकीर नूं धरती ते लम्मा पाओ। सुनो हुण अगे वड्डे वड्डे पहाड़ां दे टुकड़े पत्थरां दे लै के आओ जिउंदे दे शरीर उत्ते मना ते टणा दा भार पा दे ट्रकां दे ट्रक कह लो गड्डियां दे गड्डे पत्थर भर के कंक्रीट भर के सोन भर के इन्हां उत्ते सिटे जा। जदों गुरु नानक साहिब नूं इह हुकम कीता बादशाह ने कोले आ के मर्द सच्चे पातशाह नूं जो पै गए जी कहिंदे गड्डे भर के पत्थरां दे आए हाथियां नाल खिच खिच के पत्थर गुरु नानक साहिब उत्ते मार दिंदे। तुसीं सोचो जदों पत्थर खिच के पाउंदे एडा भारा मनुखा शरीर की चीज है कुछ भी है ना भाई बाला मरदाना की चुप करके बैठे वेख रहे ने दृश्य कहते गुरु नानक साहब पीड़ा देनी चाहते दर्द देना चाहते इतने तो ना कोई एक्टिवा के थले आ जाए स्कूटर तो गिर जाए छे महीने तो सुख नाल गुरुद्वारे वो नहीं आता कहता यार थले आ गया जिन्हों के उत्ते एडे वे वे पत्थर रख दे परवाह नहीं की डरे नहीं मैं कहना शरीर की की औकात है कोई दस टन भार रख दे तो खिच के जाता है पानी बन जाता है मिट्टी बन जाता है पर उन्होंने जिद के नाल गुरु नानक साहब के हाथियों के नाल खिच खिच के पत्थर रख दे जिम्मे एक बिल्डिंग की उसारी होती ना भट्ठे की अटा चली होती ऐवे पत्थर चिण दते ने इउं दबाई कर सदन सिधारे अब मर गए हैं बचन उचारे। जलाती फरमान दे के समय दा बादशाह गुरु नानक साहब जी नूं पत्थरां दे थले दब गए अपने महलां च चले गए। 12 घंटे रात दे बतीत हो गए सृष्टि दे मालक आप परिपूर्ण परमात्मा जिन्हें ये दुनिया साधी उही दुनिया जिउंदियां नूं पत्थरां थले दब गए। बहुत बहुत है किवें बयान साढ़े उत्ते ना कोई सुते पिया के दो सराने रख दे तू डबल रजाई सुट दे सह नहीं आता जिन्हां ते सारी रात पत्थर पाए भार तना का भार है मना का भार है कोई उन्हें एक बार भी आए नहीं आखी आख सतनाम एक सीधे सच्चे पातशाह पाए ने मुख तो लैके चरणा तक पत्थर ला के चिण दिता गया जिवें किते ढेर लगे होण पत्थर कोई कह ही नहीं सकता कि इस पत्थर के थले कोई फकीर है। रात लंघी अमृत वेला हो गया और भई पुनत शीश थामा आन बैरागे कृपा निधामा। कहते जी रात भर आसे पासे पहरा ला के रखिया भी कोई शरारत करके पत्थर ला के फकीर नूं हेठा तो ना कढ़ दे सरकारां थोड़ा किसे नाल लिहाज करदियां और थोड़ी तरस करदियां
आसे पासे पहरा लग्या रहा, कहते अमृत वेले का समा हो गया। गुरु नानक साहब सच्चे पातशाह ने देखा भी समा हो गया, यह नहीं बाबा जी गायब हो गए। आदि कहना दुख चलिया तो चलिया, दर्द से दर्द है, शरीर का कर्म है जी। चाहे ब्रह्म ज्ञानी के टीका ला लो गुरु के भी डॉक्टर, चाहे पापी बंदे के इंजैक्शन ला के ब्लड खिंचोगे ब्लड वे भी आना है। गोली जी दे मर्जी मार दो, पत्थर जी दे मर्जी मार दो, चीरा जी दे मर्जी शरीर से मार दो, खून भी निकलेगा, दर्द भी होएगा, क्योंकि ये बॉडी का पार्ट है, पार्ट ऑफ बॉडी है। इतना भार चलिया सारी रात गुरु नानक साहब जी ने, डरे नहीं, दबे नहीं, घबराए नहीं, इरादे अटल ने, नेक ने। अमृत वेला होया, सत करतार गुरु साहब ने आखिया, कहते वो बड़े ढेर पत्थर के थलों पातशाह निकले, झील के किनारे आए। जी झील के सतगुरु ने डोबना चाहते थे, इशनान किया, उत्थे बैठे थे भाई माला मरदान, कहते मरदाने अमृत वेला है, पढ़ फिर रबी बाणी आखो सतनाम, कहते धुरकी बाणी का गायन किया गया। किसी को नहीं पता लगा इतने सवेरा ही है, नहीं रही सी सवेरा। उधर बादशाह ने हुक्म किया, वेखदे हां फकीर के सह सुते गए होने, भुखा प्यासा सी, पत्थर का भार कदों तक कोई शरीर चलूगा। इतने कोई बिल्डिंग डिग जे बड़िया डिग जो थोड़े सामने की कुछ होता जो भचाल आता है, कोई वो बचता बचारा। चंगे भले लोग हल्के से भार थले आके मर जाते, क्योंकि शरीर है, भार थोड़ी चल सकता है। पर गुरु नानक साहब महाराज जी कहते सारी रात इतने कट्टी, उलांबा नहीं किसी को दिता, भजे भी इतों नहीं। सवेर वेले सतगुरु आके बैठे, कहते आसा जी की वार का पाठ हो गया, जो कीर्तन उन्हें समय शब्द इकत्र सन। गुरु बाबा जी बैठे, कहते जो बादशाह गए पत्थर हटाए, किसी को नहीं पता भी पत्थर के थले फकीर है नहीं, पत्थर एक पासे किया। हूँ हबशी लोगों के शरीर किडे वे आ जी, कहते घड़ी च पत्थर ला के रख दे, जो थान खाली करके वेख्या हेठा कोई दिसदा नहीं, किनारे बैठे वेख्या, कहते धन बाबा तू धन है, ते फकीर है कोई, तू रब दा प्यारा। तीन बार चार बार मारन की कोशिश की, इन्हों का कुछ नहीं असं बिगाड़ सके, फिर बंदा भी कितने ना कि चुप जाता। एक खबर बादशाह के दरबार आई, बादशाह पहुंचे, पहला वजीर ने पत्थर साइड कराए, कहते कुछ नहीं मिले, बड़ा हैरान, कहते इदा कि हो सकता है भी कोई फकीर, वह भी हिंदू हो के सिख हो के साडे देश में जाके कला वरताए। वेखो सिख कोई करामात वरताए सिखा वधिया लगता, कोई हिंदू भीर करामात वरता दे हिंदुओं को चंगी लगती, वो कहते साडिया ने आह किया, मुसलमाना के वरताए कहते साडे पैगंबर साहब ने आह किया, हूँ असी सिफत कर देंगे ईसा जी की, सुधर वाली गल है। बेशक वह सारे रब रूप ने, पर मैं कोई फर्क नहीं पैना, जे कि गल चलूगी मैं सिफत करूँगा, क्योंकि मेरे सतगुर कहते हैं साड़ा कहता जी। इतने तो रामचंद्र जी की गल चल पे, लोग आपस लड़ पंदा बुलाना ये वो अगला कहता यार तू अपने गुरु को बड़ा कहना तो दूजे को माड़ा कहना की नहीं दसिया, जो तू मेरे को माड़ा कहेंगा मैं तेरे को कह दिया, देखा ना पिछले की कुछ होया। इस्लाम के विरुद्ध किसी ने बयान दिता तो कि अग लग गई दुनिया, जब वो बोलते उदो भी नहीं बोलता, ये चल रहे तुम किसी माड़ा कहोगे कल कोई तू आगे कहो फिर अपने वर सह नहीं जाना, इसलिए सब का सत्कार करिए। वेखो पूरा एक परमात्मा ही है, जिन्हें पीर पैगंबर औलिए अवतार इन्हें कमियां सी है ने तो होनगियां, कोई 16 कला संपूर्ण है कोई 18 है, हूँ जो 18 कला संपूर्ण है वो आके भी 25 कला वर्ता नहीं करता, जिन्ना क रब ने करके भेजे उन्हें नहीं चलना। हूँ जे कोई सानू आके भी तू नासा का साइंटिस्ट बन ला, सोच नहीं सोच सकते, साड़ी सोच कितने तक है तुम भी करते, वो तो बद जा ही नहीं सकते, तब्बर तो बाद सोच नहीं सकते, माया तो बद सोच नहीं सकते, क्योंकि इतने कंपैक्ट है सोच। तो गुरु नानक साहब महाराज उन्हों की सोच अरशा की सोच है, रबी सोच है, वो बंदियां वांगू नहीं सोचते, दुनियावी सोच नहीं रखते। जो दुनियावी सोच रखते उन्हें कहना सी असी की करन जाना बापू को बथेरी जमीन, असी की करना लोग नहीं भला करते। बादशाह को गल आई, बादशाह कहता यार भी पक्का फिर साधु मत करा मत, क्योंकि मन नहीं ना सकते, मुसलमान किमें कह दू भी हिंदू च करा मार है सिख च करा मार, कहते ना तुम जिन्हें मर्जी लंगर ला के छकाई चलो, इन्हें
ਜਿੰਨੇ ਮਰਜ਼ੀ ਗੁਰੂ ਘਰਾਂ ਦੇ ਨਮਾਜ਼ਾਂ ਪੜ੍ਹਾ ਦਿਓ ਤੇ ਜੇਕਰ ਤੁਸੀਂ ਲੰਗਰ ਛਕਾਓਗੇ ਕਹਿੰਦੇ ਨਾ ਹਰਾਮ ਹੈ ਇਹ ਅਸੀਂ ਨਹੀਂ ਖਾਂਦੇ ਫਿਰ ਉਹ ਬਣਦੇ ਆ ਕਿਉਂ ਬਣਦੇ ਆ ਭਾਈਚਾਰਾ ਵੀ ਉਹਨਾਂ ਕਰੋ ਜਿੱਥੇ ਤੱਕ ਦਿਲ ਨਾ ਟੁੱਟੇ ਐਵੇਂ ਨਹੀਂ ਹਰੇਕ ਦੇ ਗੋਡਿਆਂ 'ਤੇ ਚੜ੍ਹ ਜਾਂਦਾ ਮਤਲਬ ਭਾਵੇਂ ਦਰਿਆਵੀ ਰਿਸ਼ਤਾ ਕੋਈ ਧਾਰਮਿਕ ਨਾਮ ਹੈ ਸਾਨੂੰ ਲੋਕਾਂ ਨੂੰ ਹੱਦ ਦਾ ਨਹੀਂ ਪਤਾ ਸੀ ਅਤੇ ਕੋਈ ਚੰਗਾ ਭਲਾ ਬੰਦਾ ਮਰ ਜੂ ਕਿ ਸਮਾਧ ਬਣਾ ਕੇ ਮਤਲਬ ਟੇਕਣ ਲੱਗ ਇੱਥੇ ਤਾਂ ਸੋਚਿਆ ਸਾਡੀ ਇਹ ਤੋਂ ਅੱਗੇ ਤਾਂ ਜਾ ਨਹੀਂ ਸਕਦੇ ਅਸੀਂ ਅਤੇ ਜਦੋਂ ਫਿਰ ਇਹੋ ਜਿਹਾ ਕੁਝ ਵੇਖਦੇ ਲੋਕ ਕਹਿੰਦੇ ਆ ਯਾਰ ਫਿਰ ਵੀ ਜੇ ਆਹੇ ਜੇ ਲੋਕਾਂ ਦੀ ਪੂਜਾ ਹੋ ਸਕਦੀ ਹੈ ਅਤੇ ਫਿਰ ਜਿਹੜੀਆਂ ਪਹਿਲਾਂ ਬਣੀਆਂ ਕਬਰਾਂ ਉਹ ਵੀ ਇਹੋ ਜਿਹੀ ਹੋਣੇ ਆ ਸਭ ਨਾਲ ਵੀ ਦੁਨੀਆਂ ਦਾ ਕੰਮ ਆ ਨਾ ਫਿਰ ਚੰਗੀਆਂ 'ਤੇ ਵੀ ਬਣਾ ਦਿੰਦੇ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨਾਂ ਦੇ ਵਾਸਤੇ ਨਾ ਰਾਜਾ ਆਪ ਤੁਰ ਗਿਆ ਕਹਿੰਦਾ ਮੈਂ ਵੇਖਾਂ ਤਾਂ ਸਹੀ ਉਹ ਫਕੀਰ ਚਿੱਟ ਕੀ ਹੈ ਉਹਦੀ ਕਰਾਮਾਤ ਕਿੱਡੀ ਕੁ ਵੱਡੀ ਹੈ ਕਿਉਂਕਿ ਇਹ ਗੱਲ ਹਜਮ ਨਹੀਂ ਹੁੰਦੀ ਵੀ ਕੋਈ ਬਾਹਰਲੇ ਦੇਸ਼ ਤੋਂ ਆ ਕੇ ਕੋਈ ਇੰਡੀਆ ਤੋਂ ਆ ਕੇ ਭਾਰਤ ਤੋਂ ਆ ਕੇ ਇੱਥੇ ਕਰਾਮਾਤ ਵਰਤਾਵੇ ਤੇ ਸਾਡੇ ਇਸਲਾਮਿਕ ਲੋਕ ਉਹ ਤੋਂ ਪ੍ਰਭਾਵਿਤ ਹੋਣ ਬਾਦਸ਼ਾਹ ਕੇ ਜਾਏ ਅਗਾਰੀ ਸੁਤ ਮਾਨਵ ਨੇ ਤਬੈ ਉਚਾਰੀ ਇਹਨੇ ਨੂੰ ਬਾਦਸ਼ਾਹ ਕੋਲ ਤਿੰਨ ਚਾਰ ਰਿਪੋਰਟਾਂ ਹੋਰ ਆ ਗਈਆਂ ਕਹਿੰਦੇ ਜੀ ਪੱਥਰਾਂ ਦੇ ਵਿੱਚੋਂ ਕੁਛ ਨਹੀਂ ਮਿਲਿਆ ਇਹਨੇ ਪਹਿਲਾਂ ਬਾਦਸ਼ਾਹ ਕੋਲ ਰਿਪੋਰਟ ਆ ਗਈ ਤੇ ਝੀਲ ਦੇ ਬੈਠੇ ਉਹਨਾਂ ਦਾ ਇੰਟੈਲੀਜੈਂਸ ਆ ਸੱਚੀ ਬਾਦਸ਼ਾਹ ਦੇ ਅੰਦਰ ਸ਼ਰਧਾ ਆਵੇ ਪਰ ਕਾਜੀ ਬੁੱਲਾ ਕਹਿੰਦੇ ਨਾ ਨਾ ਸ਼ਰਧਾ ਨਹੀਂ ਰੱਖਣੀ ਕੀਰਤਾਂਤਰਿਕ ਹੈ ਭੰਡਣ ਨੂੰ ਕੀ ਹੈ ਮੇਰਾ ਕੋਈ ਆਪਣਾ ਹੋਊਗਾ ਮੈਂ ਕਹਿਣਾ ਕਿ ਇਹ 'ਚ ਕਲਾ ਹੈ ਗੁਣੀ ਮੰਦ ਹੈ ਅਤੇ ਜੇ ਕੋਈ ਦੂਜੇ ਬੰਦੇ 'ਚ ਉਹੀ ਗੁਣ ਹੋਵੇ ਫਿਰ ਮੈਂ ਕੀ ਕਹੂੰਗਾ ਲੈ ਚਲਾ ਕਹਿ ਦੋ ਦਾਲ ਆ ਗਿਆ ਅੱਛਾ ਕਿ ਤੂੰ ਕਹਿ ਜਿਹੜੀ ਨਜ਼ਰ ਨਾਲ ਅਸੀਂ ਆਪਣੇ ਪੁੱਤ ਨੂੰ ਵੇਖਦੇ ਹਾਂ ਕਿਤੇ ਗੁਆਂਢੀ ਦੇ ਪੁੱਤ ਨੂੰ ਵੇਖਿਆ ਫਿਰ ਅਸੀਂ ਕਹਿੰਦੇ ਤਾਂ ਜਿਸ ਨਜ਼ਰ ਨਾਲ ਅਸੀਂ ਆਪਣੇ ਪਰਿਵਾਰ ਨੂੰ ਵੇਖ ਰਹੇ ਹਾਂ ਵੀ ਹਾਂ ਸਾਡੇ ਵਿੱਚ ਥਾਕੇ ਆਉਂਦੇ ਆ ਜੀ ਸੌਣ ਦਾ ਮਾਤਾ ਰੱਖਦੇ ਆ ਸੌਂ ਸਕਦੇ ਆ ਅਤੇ ਜੇ ਬੇਗਾਨੇ ਦਾ ਸੁੱਤਾ ਕਹਿੰਦੇ ਲੈ ਲੰਮੀਆਂ ਪਾਣੀ ਪੈਰ ਤੋਂ ਵੱਜ ਗਏ ਤਾਂ ਉਹਨਾਂ ਦਾ ਕੰਮ ਹੈ ਵਿਹਲੀਆਂ ਖਾਂਦੇ ਸੌਖਾ ਨਾ ਬਸ ਆਹ ਵਿਤ ਕਰੇ ਜੇ ਗੁਰੂ ਸਾਹਿਬ ਰੱਖਦੇ ਤਾਂ ਫਿਰ ਆਪਣੇ ਪੁੱਤਰਾਂ ਦੀ ਕੁਰਬਾਨੀ ਸਾਡੇ ਨੂੰ ਵੱਧ ਦਿੰਦੇ ਉਹ ਕਹਿੰਦੇ ਇਹਨ ਪੁੱਤਰਨ ਕੇ ਸੀਸ ਪਰਿਵਾਰ ਦਿਓ ਇਹਨਾਂ ਲਈ ਵੀ ਆਹ ਪੁੱਤ ਮਾਵਾਂ ਦੇ ਜਿਹੜੇ ਚਮਕੌਰ ਦੀ ਜੰਗ ਵਿੱਚ ਅਨੰਦਪੁਰ ਦੀ ਧਰਤੀ ਤੇ ਮੇਰੇ ਨਾਲ ਰਹੇ ਨਾ ਦੁੱਖ ਸੁੱਖ ਝੱਲੇ ਨੇ ਕੋਈ ਨਾ ਤੂੰ ਮੈਂ ਆਪਣੇ ਜਿਗਰ ਦੇ ਟੁਕੜੇ ਵਾਰ ਦਿਆਂ ਕਿਸ ਪੰਥ ਇਸ ਨਜ਼ਰੀਆ ਇੱਕ ਤੇ ਗੁਰੂ ਨੂੰ ਇਸ ਨਜ਼ਰ ਨਾਲ ਕੋਈ ਵੇਖਦਾ ਤੇ ਗੁਰੂ ਪਾ ਦਿੰਦੇ ਆ ਬਾਣੀ ਦਾ ਫੈਸਲਾ ਸਤਿਗੁਰ ਨੂੰ ਸਭ ਤੋਂ ਦੇਖਦਾ ਜੇਤਾ ਜਗਤ ਸੰਸਾਰ ਕਿੱਠਿਆਂ ਮੁਕਤ ਨਾ ਹੋ ਗਈ ਜੇਕਰ ਸ਼ਬਦ ਨਾ ਕਰੇ ਲੱਖਾਂ ਵਾਰ ਗੁਰੂ ਨੂੰ ਵੇਖ ਲਓ ਜਦੋਂ ਤੱਕ ਵਿਚਾਰ ਨਹੀਂ ਕਰਦੇ ਗੁਰੂ ਦੀ ਗੱਲ ਨਹੀਂ ਮੰਨਦੇ ਸਮਝਦੇ ਨਹੀਂ ਤਾਂ ਭਲਾ ਹੀ ਨਹੀਂ ਹੋਣਾ ਰੋਟੀ ਖਾਧੇ ਬਿਨਾਂ ਭੁੱਖ ਮਰ ਜੂਗੀ ਲੱਖ ਯਤਨ ਕਰੀ ਚੱਲੋ ਇੱਕ ਦਿਨ ਰੋਟੀ ਨਾ ਖਾਓ ਸੌ ਆਟ ਜਗਾੜ ਕਰ ਲਓ ਕਦੇ ਸ਼ੇਕ ਪੀ ਲਿਆ ਕਦੇ ਜੂਸ ਪੀ ਲਿਆ ਕਦੇ ਨਮਕੀਨ ਖਾ ਲਿਆ ਕਦੇ ਪਾਪੜ ਖਾ ਲਏ ਕਦੇ ਲੇਸ ਖਾ ਲਏ ਆਖਿਰਕਾਰ ਕਿੱਥੇ ਡਿੱਗਣਾ ਪੈਂਦਾ ਕਹਿੰਦਾ ਯਾਰ ਰੋਟੀ ਬਣਾ ਕੇ ਡਿੱਗਣਾ ਖਾਣੀ ਪੈਂਦੀ ਹੈ ਇਸੇ ਤਰ੍ਹਾਂ ਜਿਨ੍ਹਾਂ ਦੇ ਅੰਦਰ ਸਬਰ ਤੇ ਸੰਤੋਖ ਆ ਗਿਆ ਸਮੇਂ ਦਾ ਬਾਦਸ਼ਾਹ ਲਾਜਵਰਦ ਹਬਸ਼ ਦਾ ਤੌੜਿਆ ਆਇਆ ਮੈਂ ਉਸ ਫਕੀਰ ਨੂੰ ਮਿਲਾਂ ਤੇ ਸਹੀ ਚਰਚਾ ਤੇ ਕਰਾਂ ਵੀ ਐਸੀ ਕਿਹੜੀ ਕਰਾਮਾਤ ਤੇਰੇ ਵਿੱਚ ਹੈ ਤੇਰੀ ਪੁਸ਼ਾਕ ਨਹੀਂ ਪਾਟੀ ਸੜੀ ਨਹੀਂ ਤੈਨੂੰ ਡੋਬਿਆ ਤੁਸੀਂ ਡੁੱਬੇ ਨਹੀਂ ਤੈਨੂੰ ਫਾਂਸੀ ਚਾੜਿਆ ਤੁਸੀਂ ਮਰੇ ਨਹੀਂ ਅੱਗ ਲਾਈ ਤੁਸੀਂ ਸੜੇ ਨਹੀਂ ਪੱਥਰਾਂ ਥੱਲੇ ਦੱਬਿਆ ਤੁਸੀਂ ਦਬੇ ਨਹੀਂ ਅਚੰਬਾ ਤੇ ਹੈ ਨਾ ਹੈ ਤੇ ਸੱਚ ਹੀ ਹੈ ਮੰਨਣ ਭਾਵੇਂ ਨਾ ਮੰਨਣ ਜੇ ਕੋਈ ਇਸਲਾਮ ਦਾ ਫਕੀਰ ਹੁੰਦਾ ਤੇ ਲੰਬੇ ਪੈਪੇ ਮੱਥੇ ਡਿੱਗਣੇ ਸੀ ਦੇ ਕਲਾਧਾਰੀ ਬਾਬਾ ਜੀ ਨੂੰ ਸੀ ਪਰ ਹੈ ਗੁਰੂ ਨੇ ਇਸ ਲਈ ਸ਼ਰਧਾ ਬਣਾਉਣੀ ਔਖੀ ਹੈ ਜਹ ਸਾਥੀ ਜੁਗ ਤੇ ਥੈ ਬਸਾ ਕ੍ਰਿੰਟ ਭਇਓ ਬੈਨ ਸੁਣੇ ਐਸਾ ਬਾਦਸ਼ਾਹ ਚੱਲ ਕੇ ਉਸ ਪਾਸੇ ਤੁਰਿਆ ਜਿੱਥੇ ਸਤਿਗੁਰਾਂ ਦੇ ਦੋ ਸਾਥੀ ਬੈਠੇ ਸੀ ਭਾਈ ਬਾਲਾ ਮਰਦਾਨਾ ਝੀਲ ਦੇ ਨੇੜੇ ਇੱਕ ਜੰਗਲ 'ਚ ਛੋਟੇ ਉੱਥੇ ਬੈਠੇ ਨਾਲ ਰਾਜਾ ਉੱਧਰ ਨੂੰ ਚੱਲਿਆ ਕਹਿੰਦਾ ਵੀ ਜੇ ਇਹ ਸਾਰੀਆਂ ਗੱਲਾਂ ਸੱਚ ਨੇ ਸਰਕਾਰ ਥੋੜ੍ਹਾ ਝੂਠ ਦੇ ਵਜ਼ੀਰ ਥੋੜ੍ਹਾ ਝੂਠ ਦੇ ਕਹਿੰਦਾ ਫਿਰ ਮੰਨਣਾ ਪੈਣਾ ਵੀ ਕੋਈ ਤੇ ਖੇਡ ਹੈ ਕੋਈ ਤੇ ਕਲਾ ਹੈ ਇਹਨਾਂ ਦੇ ਪਿੱਛੇ ਜੋ ਕੰਮ ਕਰਦੀ ਹੈ ਕਿਆ ਖੁਦਾਏ ਕਿਆ ਪਿਓ ਸਿਆਰ ਮੰਤਰਨ ਮਿਲ ਕਰ ਕੀ ਨਾ ਉਚਾਰ ਇੱਥੇ ਰਾਜਾ ਆਪਣੇ ਨਾਲ ਤਾਂ ਮੰਤਰ ਤੰਤਰ ਪੜ੍ਹਨ ਵਾਲੇ ਲੋਕਾਂ ਨੂੰ ਲੈ ਆਇਆ ਕੋਈ ਇਹਨਾਂ ਦੇ ਮੰਤਰ ਬੰਗਾਲ ਤੋਂ ਵੀ ਖਤਰਨਾਕ ਸੀ ਕਿਉਂਕਿ
ਆਦਵੀ ਦੱਖਣੀ ਅਫਰੀਕਾ ਦੇ ਕਬੀਲਿਆਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਆ ਨਾ ਭੂਤਾਂ ਪ੍ਰੇਤਾਂ ਦੀ ਪੂਜਾ ਅਫਰੀਕਾ ਦੇ ਲੋਕ ਉਹ ਕਹਿੰਦੇ ਵੀ ਅਸੀਂ ਇਹ ਲੋਕ ਨੇ ਨਾ ਇਹ ਨੈਗੇਟਿਵ ਪੋਜ਼ਿਟਿਵ ਐਨਰਜੀਆਂ ਸਾਡੇ ਕੰਮ ਕਰਦੀਆਂ ਆਪਣੇ ਆਪ ਨੂੰ ਗੁਰੂ ਬਣਾਏ ਹੋਏ ਉਹਨਾਂ ਨੇ ਇਸ ਲਈ ਦੁਨੀਆਂ ਨੂੰ ਐਕਸਪਲੋਰ ਕਰਿਆ ਕਰੋ ਦੁਨੀਆਂ 'ਚ ਘੁੰਮਿਆ ਕਰੋ ਐਵੇਂ ਨਹੀਂ ਮੋਹਾਲੀ ਤੋਂ ਚੰਡੀਗੜ੍ਹ ਚੰਡੀਗੜ੍ਹ ਤੋਂ ਪਟਿਆਲਾ ਪਟਿਆਲੇ ਤੋਂ ਅੰਮ੍ਰਿਤਸਰ ਉਦੋਂ ਫਿਰ ਪਿੰਡ ਨੂੰ ਆ ਗਏ ਲੈ ਮੈਂ ਤਾਂ ਦੁਨੀਆਂ ਵੇਖੀ ਕੀ ਵੇਖਿਆ ਦੁਨੀਆਂ ਜੇ ਰੱਬ ਨੇ ਮਾਇਆ ਧਨ ਦੌਲਤ ਦਿੱਤੀ ਦੁਨੀਆਂ ਘੁੰਮ ਕੇ ਵੇਖੋ ਵਿਚਰੋ ਤੇ ਸਹੀ ਸੰਸਾਰ 'ਚ ਕੀ ਕੁਛ ਹੈ ਧਰਮ ਵੀ ਹੈ ਸਮਾਜ ਵੀ ਹੈ ਬਹੁਤ ਕੁਛ ਹੈ ਇਹ ਵਾਰ ਵਾਰ ਥੋੜ੍ਹਾ ਜੀਵਨ ਦੁਨੀਆਂ ਕੈਸੀ ਪਰਮਾਤਮਾ ਨੇ ਬਣਾਈ ਉਹਦੀ ਕੁਦਰਤ ਤੋਂ ਬਲਿਹਾਰ ਜਾਓਗੇ ਕਿ ਕਹਿੰਦੇ ਤੰਤਰ ਮੰਤਰ ਵਾਲੇ ਲੋਕਾਂ ਨੂੰ ਲੈ ਆਇਆ ਵੀ ਫਕੀਰ ਨੂੰ ਬੰਨ ਲਓ ਸਭ ਨੇ ਮੰਤਰ ਪੜ੍ਹੇ ਮੰਤਰ ਖਾਲੀ ਹੋ ਗਏ ਬੈਠੇ ਤੈਂ ਢਿੱਗ ਤਣਾਏ ਕਹਿਣ ਲੱਗੇ ਇਹ ਰੂਪ ਖੁਦਾਏ ਜਦੋਂ ਮੰਤਰ ਤੰਤਰ ਫੇਲ ਹੋਏ ਫਿਰ ਕੀ ਸੀ ਜਿਸ ਠਾਕੁਰ ਸਿਉ ਨਾਹੀ ਜਾਰਾ ਤਾਕੋ ਕੀ ਜੈ ਆਦਨਾ ਲਾਜਵਰਦ ਰਾਜੇ ਨੇ ਜਾਣਿਆ ਇਹ ਸੱਚਮੁੱਚ ਖੁਦਾ ਪੈਗੰਬਰ ਨਹੀਂ ਪੈਗੰਬਰ ਤੇ ਛੋਟੇ ਆ ਖੁਦਾ ਵੱਡਾ ਇਸਲਾਮ ਵਿੱਚ ਪੈਗੰਬਰਾਂ ਨੂੰ ਨਹੀਂ ਪੂਜਿਆ ਜਾਂਦਾ ਸਾਡੇ ਵਾਲੇ ਕਿਸੇ ਨੂੰ ਛੱਡਦੇ ਮੈਂ ਕਹਿੰਦਾ ਕੋਈ ਪਖੰਡੀ ਗੱਡੀ ਤੋਂ ਡਿੱਗ ਜੇ ਜਿੱਥੇ ਡਿੱਗਿਆ ਉੱਥੇ ਸਮਾਧੀ ਕਿਸੇ ਦੀ ਜੁੱਤੇ ਟੁੱਟ ਗਈ ਘਰੇ ਰੱਖ ਲਈ ਕਹਿੰਦੇ ਬਾਬਾ ਜੀ ਕਿਹੜੇ ਇਸਲਾਮ 'ਚ ਜਾ ਕੇ ਵੇਖੋ ਮੁਹੰਮਦ ਸਾਹਿਬ ਇਸਲਾਮ ਦੇ ਬਹੁਤ ਵੱਡੇ ਪੈਗੰਬਰ ਨੇ ਮੈਨੂੰ ਇੱਕ ਮੁਸਲਮਾਨ ਵਿਖਾ ਦਿਓ ਜਿਹੜਾ ਉਹਨਾਂ ਦੀ ਕਬਰ 'ਤੇ ਮੱਥਾ ਟੇਕਦਾ ਹੋਵੇ ਇੱਕ ਵਿਖਾ ਦਿਓ ਉਹ ਨਹੀਂ ਟੇਕਦੇ ਕਹਿੰਦੇ ਹਰਾਮ ਆ ਮੱਥਾ ਟੇਕਣਾ ਸਾਡੇ ਵਾਲਾ ਡਿਪਾਰਟਮੈਂਟ ਕਿੱਧਰ ਮਰਜ਼ੀ ਲੈ ਲਓ ਉਹ ਕਹਿੰਦੇ ਨਹੀਂ ਨਹੀਂ ਇੱਥੇ ਵੀ ਰੱਬ ਹੈ ਇੱਥੇ ਵੀ ਰੱਬ ਹੈ ਰੱਬ ਤਾਂ ਸਾਰਾ ਕਿਤੇ ਹੀ ਹੈ ਫਿਰ ਮੰਦਰ 'ਚ ਵੀ ਮੱਥਾ ਟੇਕਿਆ ਕਰੋ ਉੱਥੇ ਵੀ ਰੱਬ ਹੈ ਉੱਥੇ ਕਿਉਂ ਮਰਦਾ ਹੈ ਉੱਥੇ ਕਿਉਂ ਜਾਂਦਾ ਉੱਥੇ ਕਿਉਂ ਨਾ ਫਰਤਾ ਦੇ ਫਿਰ ਮਸੀਤ ਜਾ ਕੇ ਵੀ ਮੱਥਾ ਟੇਕਿਆ ਕਰ ਨਾਲੇ ਕਹਿੰਦਾ ਰੱਬ ਸਾਰੀਆਂ ਥਾਵਾਂ 'ਤੇ ਨਾਲੇ ਪਰਹੇਜ਼ ਕਰਦਾ ਸਾਧਨਾ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ 'ਤੇ ਡਿੱਗ ਕੇ ਕਹਿੰਦਾ ਯਾ ਖੁਦਾ ਗੁਸਾਖੀਆਂ ਹੋ ਗਈਆਂ ਤੈਨੂੰ ਮੈਂ ਦੇਰੀ ਨਾਲ ਪਹਿਚਾਣਿਆ ਸਤਨਾਮ ਹਾਊਸ ਦੇਸ਼ ਐਵੇਂ ਸੀਨੀਆ ਇਥੋਪੀਆ ਆਦੀਸ ਅਬਾਬਾ ਦਾ ਰਾਜਾ ਰਾਜਧਾਨੀ ਦਾ ਚਰਨੀ ਦੇ ਰੁਪਿਆ ਮਾਲਤਾ ਗੁਰੂ ਸਾਹਿਬ ਨੇ ਮਿਹਰ ਦੀ ਨਜ਼ਰ ਭਰ ਕੇ ਵੇਖੇ ਇੱਕ ਵਾਰ ਵੀ ਨਹੀਂ ਸੋਚਿਆ ਵੀ ਇਹਨੇ ਅੱਗ 'ਚ ਸਾੜਿਆ ਪਾਣੀ 'ਚ ਡੋਬਿਆ ਪੱਥਰਾਂ ਥੱਲੇ ਦੱਬਿਆ ਅਤੇ ਜੇ ਕੋਈ ਹੁੰਦਾ ਨਾ ਮੇਰੇ ਵਰਗਾ ਮੈਂ ਕਹਿਣਾ ਸੀ ਜਾ ਓਏ ਕੱਖ ਨਾ ਰਹੇ ਤੇ ਯਾਰ ਘੱਟ ਕੀਤੀ ਮੇਰੇ ਨਾਲ ਜਿੱਥੇ ਖੜ੍ਹੇ ਹਾਂ ਜੀ ਸਾਡੀ ਕਸੂਰ ਜੇ ਤੋਂ ਅੱਗੇ ਜਾ ਹੀ ਨਹੀਂ ਸਕਦੀ ਜੇ ਕਿਤੇ ਸਾਡਾ ਪੈਚਅਪ ਵੀ ਹੋ ਜਾਵੇ ਨਾ ਕਿ ਸਾਡੇ ਦੁਸ਼ਮਣ ਦਾ ਮਿੱਤਰ ਨਾਲ ਅਸੀਂ ਅੰਦਰੋਂ ਖਾਰ ਨਹੀਂ ਛੱਡਦੇ ਐਡੇ ਕੰਪਨੀਆਂ ਬਾਹਰੋਂ ਵੀ ਨਹੀਂ ਜਾਂਦੀਆਂ ਹੁੰਦੀਆਂ ਅੰਦਰ ਉਹੀ ਗੰਢ ਹੈ ਉਹੀ ਪਾਪ ਹੈ ਉਹੀ ਕਪਟ ਹੈ ਪਰ ਗੁਰੂ ਨਾਨਕ ਸਾਹਿਬ ਮਹਾਰਾਜ ਐਡੇ ਖੁੱਲ੍ਹ ਜਦੋਂ ਆ ਕੇ ਰਾਜੇ ਨੇ ਮੱਥਾ ਟੇਕਿਆ ਮੱਧ ਨੇ ਹੱਥ ਜੋੜੇ ਕਹਿੰਦੇ ਆਓ ਰਾਜਨ ਆਓ ਸੁਲਤਾਨ ਜੀ ਆਇਆ ਖੋ ਸਤਨਾਮ ਅੱਖਾਂ ਭਰ ਆਈਆਂ ਉਸ ਦੁਸ਼ਟ ਬਾਦਸ਼ਾਹ ਦੀਆਂ ਉਹ ਇੱਡੀ ਮੈਨੂੰ ਜੀ ਆਇਆ ਕਹਿੰਦੇ ਆ ਕੋਈ ਤੁਹਾਡਾ ਬੁਰਾ ਕਰੇ ਤੁਸੀਂ ਸਦਾ ਉਹਦਾ ਚੰਗਾ ਕਰੀ ਜਾਓ ਭਲਾ ਕਰੀ ਜਾਓ ਇੱਕ ਦਿਨ ਅੱਗ ਲਾਉਂਗੀ ਪੈਰ ਫੜ ਕੇ ਹੋਏਗਾ ਸਦਨਾ ਮੈਂ ਤੈਨੂੰ ਗਲਤ ਸਮਝਿਆ ਮੈਂ ਤੇਰਾ ਬੁਰਾ ਕੀਤਾ ਪਰ ਤੂੰ ਤੇ ਮੇਰਾ ਸਦਨ ਭਲਾ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹਨੂੰ ਕੋਲ ਬਿਠਾਇਆ ਨਾ ਸੁਲਤਾਨ ਕਹਿ ਕੇ ਅੱਖਾਂ ਭਰੀਆਂ ਸੀ ਨਾਲ ਵਰਤੀਆਂ ਹਬਸ਼ੀ ਵਾਲੇ ਦੀਆਂ ਜੋ ਕਦੇ ਹੋਣਾ ਅਗਲੀ ਕਥਾ ਬੜੀ ਪਿਆਰੀ ਹੋ ਕੱਲ੍ਹ ਦੇ ਦੀਵਾਨਾ ਚਰਨਾਂ ਦਬਾਣਾ ਕਿ ਸਮਾਂ ਮਾਫ ਕਰੇ ਉੱਪਰ ਹੋ ਗਿਆ ਵਾਹਿਗੁਰੂ ਵਾਹਿਗੁਰੂ।